जस टीवी देख रहे हो तुसी, मैं के पी सिंह टू द पॉइंट विद सब का स्वागत करता हूं। जो तो बजट पेश हुंदा तो सारे नज़र उससे टिकिया होंदिया, पर हुण इलैक्शन ईयर है इस करके इस बजट से ज़्यादा नज़र ने। इस बजट दे विच्चों किस नूं की मिलिया ये मेहमान दसणगे, क्योंकि मैं उस चीज़ का एक्सपर्ट नहीं हैगा, पर तुहाडे मन जिहड़े सवाल है मैं कोशिश करूँगा वो कर लवां, क्योंकि सरकार ने 25 साल की बुनियाद का एक ब्लू प्रिंट है वो तुहाडे अगे रखिया। इस तों पहलां भी 2017 विच सरकार बनन तो पहला यह वादा किया गया कि 2022 तक किसान की आमदन दुगनी होजूगी। हुण 2022 25 साल तक रोड मैप 25 साल का ब्लू प्रिंट तुहाडे अगे रख दिता गया। इनकम टैक्स की स्लैब कोई बदलाव नहीं किया गया। डिजिटल करंसी वाल कदम वधाया गया। क्रिप्टो करंसी ते बहुत सारे सवाल है। RBI जो कहिंदा सी कि RBI दी मान ली गई है, ये तमाम सवाल है तुहाडे सामने खड़े है। तो आम आदमी दे अगे सवाल ये खड़ा है कि सानू कोई राहत नहीं दित्ती गई। मिडल क्लास है जिहड़ा वो निराश है। तो रेलवे कहिंदा सानू बजट बहुत ज़्यादा दिता गया। तो जिहड़ी खेती सैक्टर है वह कहिंदा कि साडे नाल सिर्फ वादे किए जाते हैं, पूरे नहीं किए जाते गए। तो जिहड़ा MSME सैक्टर है वह कुछ होर कह रहा है। बहुत सारे सवाल है, तो रुजगारों लैके भी सवाल है कि है। तो कहते 25,000 किलोमीटर सड़कां बनाईयां जाणगियां, बहुत वड्डा डाटा। मैं बोलता जाऊँगा तो शायद वक्त पूरा हो जाऊगा। एको सवाल पूछांगे, बजट 2022 कौन खुश कौन निराश। वड्डा सवाल इस डिबेट के आम आदमी का जुड़िया हुआ। वड्डा सवाल यह है कि बजट 2022 की 25 साल की प्रोजैक्शन जिहड़ी रखी गई है, बजट 2022 25 साल की प्रोजैक्शन विचाले मौजूदा दौर लई विजन की है। ये बड़ा सधारण सवाल है, पर विजन है जिहड़ा इस सवाल का बहुत वड्डा ते विजन वाला सवाल है। बहुत खास मेहमान साडे नाल मौजूद है, उन्हां दा तारुफ कराने ते उस तों बाद ये चर्चा शुरू करांगे। डॉक्टर जसविंदर सिंह अर्थ शास्त्री ने, प्रिंसीपल ने दिल्ली यूनिवर्सिटी के कॉलेज के विच, ते बड़े लंबे अरसे बाद डॉक्टर जसविंदर साडे नाल बैठ रहे हैं। इन्हां एग्रीकल्चर की बहुत नॉलेज है, तो एग्रीकल्चर से इन्हां दी चंगी महारत हासिल है। तो दिल्ली बोलती है तो फिर दिल्ली में बैठे लोग ज़्यादा बेहतर तरीके दस सकते हैं कि दिल्ली पंजाब बारे सोचती की है। डॉक्टर जसविंदर इस करके सद है। डॉक्टर जसविंदर सिंह तुहाडा बहुत स्वागत है सर। डॉक्टर पहला गर्ग साबका रजिस्ट्रार ने बाफरी यूनिवर्सिटी ऑफ हेल्थ साइंसिज के समाज विग्ञान चंगी तरह समझते हैं, सरकार के ज्ञान नूं सरकार दे विज्ञान नूं चंगी तरह समझदी है। वो किन्नी विज्ञान की गल करती है, तो किन्नी ज्ञान की गल करती है, तो कि जुगाड़ की गल करती है। सेहत सिख्या बारे चंगी तरह जानते डॉक्टर गर्ग, इस करके उन्होंने सद्या क्योंकि यह समाज का शीशा साढ़े सामने रख सकती है। इन्होंने तकरीबन सारा बजट पढ़ लिया होगा, मैं तो शायद विच कोई कटौती कर गया होगा पढ़न लग्या, पर डॉक्टर गर्ग ने पूरा बजट पढ़िया होगा मैं उम्मीद है। डॉक्टर गर्ग बहुत स्वागत है सर तुहाडा। डॉक्टर राजीव खोसला यह भी अर्थशास्त्री ने, प्रोफेसर ने कॉलेज के चंडीगढ़ के। डॉक्टर राजीव खोसला अक्सर वड्डे वड्डे आर्टिकल भी लिखते रहते हैं, तो ये अंकड़े का अर्थ ज़्यादा गल करते हैं, तो सरकार भी अंकड़े की गल करती है। जो सरकार अंकड़े की गल करती है, डॉक्टर राजीव खोसला उस देखते हैं कि 25,000 किलोमीटर सड़कों बनने नाल 25 साल वाला ब्लू प्रिंट के नाल किहड़ा नक्शा बदल जाएगा, जां ये सिर्फ वादे है। डॉक्टर राजीव खोसला समझने की कोशिश करेंगे। डॉक्टर राजीव खोसला तुहाडा बहुत स्वागत है सर। डॉक्टर गर्ग सब तो पहला मैं तुहाडा पॉइंट लैना चाहूँगा, छोटा मैनूं पॉइंट दे दिओ। डॉक्टर गर्ग जी तुहानूं पहला सवाल यह किया जाए, बजट 2022 तुहानूं की देखे गया? तुहानूं देण दी गल नहीं, मैनूं तां लगदा वी बजट कोई जोश हुंदा सी, कोई गल हुंदी सी, मैनूं तां बजट लगदे नहीं, मैनूं तां इक स्पीच लगदी है सिर्फ। सच्ची गल तुहानूं दसां, एक प्री डिटरमेंड हैगा, मैनूं तां इह वी लगदा वी कोई स्क्रिप्टड डाकूमेंट है जिहड़ा उत्थे पढ़ के सुना दिता गया। बजट दे विच तां कोई जिहड़ा देश नूं लोकां नूं रुजगार देश दे स्रोत दी गल जां होर उह तां है नहीं, उह तां इक फार्मूला सीधा ही वी डिजिटलाइजेशन करके उपर लै जाई जो सारा कुछ, ते उह पहिलां ही ऑलरेडी डिसाइडेड है जिहड़ा कुछ, उही कुछ चल रहा है। छोटी मोटी गल कह दिंदी आ वी उत्थे पानी दे दांगे, उत्थे उह कर दांगे। सो मैनूं ऐतकी बजट दे विच इनपुट्स जिहनूं असीं इंट्रोडक्टर दो बड़े महारथी बैठे ने, मैं तां इस गल दा माहर नहीं, पर मैनूं ऐ लगदा है वी जिहड़े इहदे च असीं बौद्धिक तौर ते शामिल करना हुंदा आपदा ज्ञान ते अपना कर्म, वह मैनूं लगदा है किते ना किते साडा जिहड़ा मन वचन ते कर्म है जिहड़ा वह टुट्टिया दिखदा है। मैं एक टेक तुहाडा लैणा, फिर मैं बाकी मानां कोल जाऊंगा। पीपल फ्रेंडली है बजट तुहानूं लग्या, प्रोग्रेसिव बजट लग्या या नहीं? नॉट एट ऑल,
ना ये पीपल फ्रेंडली है ना ये प्रोग्रेसिव है। हाँ जे डिजिटलाइजेशन करके लोगों दी जमीना लोगों के सारे हक सूबे के हक खो के उन्होंने प्रोग्रेसिव कहना है, सारा समान बेच के ओपनली पहले कह दिता गया है, फिर ये जरूर प्रोग्रेसिव होएगा। चलो मैं वापस आ जाऊँ तेरे को। डॉक्टर जसविंदर सिंह, डॉक्टर जसविंदर, दिल्ली की राय बड़ी महत्वपूर्ण होंगी है। दिल्ली उत्थे बैठ के पंजाब बारे कितना सोचती है क्योंकि पंजाब में इलेक्शन है। दिल्ली उत्थे बैठ के वैसटर्न यूपी बारे कितना सोचती है क्योंकि वैसटर्न यूपी इलेक्शन है। ये चोणों वाला बजट तुम्हें तो लग्या कि क्योंकि हमेशा उम्मीद होंगी है कि चोणा है शायद कुछ ना कुछ नवं हो जाऊगा। डॉक्टर जसविंदर के ये सरकार है जी चोणों को ध्यान च नहीं रखती गी, ये आपका वो काम करती है जिहड़ा इन्हें करना। डॉक्टर जसविंदर सिंह बहुत बहुत मेहरबानी जी, थोड़े चैनल से आने वास्ते। मैनू लगता है कि जिहड़ी गल तुसीं चोणां दी गल कीती है, वह चोणां दे पॉइंट ऑफ व्यू दे नालों जां उस दृष्टिकोण दे नालों ते बजट बिल्कुल लैकिंग है। और असीं एक्सपैक्ट कर रहे सी, जिस तरह गर्ग साहब ने थोड़ा जिहा जिक्र कीता है, कि किसान एजिटेशन दी बैकग्राउंड दे विच जदों खेती कानून वापस होए सी और ये गल हुई सी कि MSP दी कमेटी बना के असीं जल्दी इहदा कोई ना कोई रुतबा कढ़ांगे, और बहुत सारियां होर गल्लां वी सी। और मैनूं लगता है कि बजट दे विच ये आस्पेक्ट्स टोटली जिहड़े ने वो अनटच्ड ने, और उस हिसाब दे नाल खेती अगर डायरेक्टली आपां गल करिए एग्रीकल्चर दी जां वाई दी, तो उहदे विच बजट दे विच कोई खास चीज़ सानूं नज़र नहीं आउंदी। सर अगे पर हाँ, अगे नालों बजट रिड्यूस किया गया या बढ़ाया गया सर खेती ले? नहीं, खेती ते बजट तुसी अगर आपां ब्रॉडली गल करिए ते खेती दे विच तकरीबन तकरीबन ने अनचेंज्ड है। खेती देखो पिछले 2 साल जदों पूरा हिंदुस्तान एक कोविड महामारी दे विच गुजरिया सी, खेती ने अपने आप ही अपने ग्रोथ नूं जिहड़ा सस्टेन रखे। खेती दे विच नेगेटिव ग्रोथ नहीं आया, खेती दे विच कदी 3.2 कदी 2.5 2.7 ये ग्रोथ रेट चलता रहा। और ये चलता रहा क्योंकि लोगों का जिहड़ा पूरा कल्चर है वो खेती दे नाल जुड़िया हुआ है। तो जिहड़ा कि हुण खेती का असीं एक्सपैक्ट कर रहे सी, क्योंकि जिहड़े इकोनॉमिक सर्वे दे विच भी कल ये गल हुई सी कि जिहड़ियां फास्ट मूविंग कंज्यूमर गुड्स ने उन्हां दा बेस हिंदुस्तान दे विच पिंडां दे विचों आउणा है, और तकरीबन अजे भी 68% जिहड़ी साडी जनसंख्या उह पिंडां दे विच रहिंदी है। ते अगर असीं इंडस्ट्री नूं वी वधाउणा है ते पिंडां दे विच असीं जिहड़ी लोकां दी इनकम है उहदा कोई ना कोई स्रोत लभीए उहनूं वधाईए, उस हिसाब नाल बजट जिहड़ा है वो पिंडां नूं कोई राहत दिंदा नहीं नजर आ रहा। डॉक्टर जसविंदर, तुम सीधे शब्दों में यह कहना चाहते पिंडा वाला भारत इस बजट तो तुम आउट लग गया? बिल्कुल चलो मैं वापस आ जाऊँगा। डॉक्टर राजीव खोसला, डॉक्टर राजीव खोसला, जो तुहाडे नाल सवाल हुंदा तो पहला सवाल हुंदा इनकम टैक्स स्लैब में कोई बदलाव आऊगा या नहीं आऊगा, इस सवाल का जवाब मिल गया कोई बदलाव नहीं आएगा। डॉक्टर राजीव खोसला, ये बदलाव वाली जिहड़ी पोजिशन हैगी है वो क्यों हर मिडल क्लास या हर इंपलाई वर्ग का जिहड़ा सोचता है बदलाव होना चाहिए? डॉक्टर राजीव खोसला देखो जी, जिहड़ा तुहाडा सवाल है सर, मैं उस तो पहला जिहड़ा ये बजट बनया ना, आपां थोड़ा जिहा 2 सालां दा जो साडे हिंदुस्तान दे विच जिद्दां अर्थचारा साडा अगे वधिया उहदे बारे भी थोड़ा जिहा निगाह मार लईए वी किहड़े सरकमस्टांसिस दे विच ये जिहड़ा बजट है बनाया गया। पहली चीज जिहड़ी है भी जदों पहली वेव आई, जदों महामारी आई, उस वेले जिहड़े सरकार दे नुमाइंदे सी या सरकार दे जिहड़े बुलारे सी उन्हां ने गल कीती भी नहीं जी, हुण तां वी शेप रिकवरी आ रही है। वी दा मतलब भी जिन्नी छेती असीं थल्ले गए सी उन्नी छेती उत्ते आ जाएंगे। उस तो बाद जदों सेकंड वेव आई उह थोड़ा जिहा बदल गए, कहिंदे नहीं जी वी नहीं हुण यू शेप आ रही है, भई हौली हौली जिहड़ा है थलणा, थोड़ी देर असीं थल्ले रहांगे, जिद्दां दा साडा अर्थचारा थल्ले डिग्गिया असीं थोड़ी देर थल्ले रहांगे, उस तो बाद हौली हौली उत्ते जावांगे। हुण लेकिन जिद्दां पिछले 2 महीने दे विच ऑल टूगैदर जिदा दियां चेंजेस आईयां ने या नजर आईयां या जिहड़ियां रिपोर्टां आईयां ने इंटरनेशनल ते नेशनल, उन्होंने कहा भी के शेप रिकवरी हो गई है। के दा मतलब है देखो, जदों असीं के दी गल करदे के दा मतलब है उपरला भाग जिहड़ा है वह उत्ते हुंदा जा रहा है, जिहदी पतंग जिहड़ी है गुड्डी चढ़ी हुई है, और जिहड़ा थलड़ा भाग है वो लगातार थले हुंदा जा रहा है। साडे कोल असीं ग्लोबल जिहड़ी इनइक्वैलिटी रिपोर्ट की गल कर लईए, उन्हें इस पाड़े दे बारे दस्सिया भी इनइक्वैलिटी ज्यादा है। उस तो बाद साडे कोल ऑक्सफैम की रिपोर्ट आई, उन्हें कौमांतरी पद्धर दे उत्ते दस्सिया
ਪ੍ਰੋਬਲਮਸ ਹੈਗੀਆਂ ਨੇ। ਉਸ ਤੋਂ ਬਾਅਦ ICE 360 ਨੇ ਕਿਹਾ ਵੀ ਲੋਐਸਟ 20% ਜਿਹੜੇ ਉਹਨਾਂ ਦੀ ਇਨਕਮ ਜਿਹੜੀ ਹੈ 53% ਟੁੱਟ ਗਈ ਹੈ ਇੱਕ ਸਾਲ ਦੇ ਅੰਦਰ, ਤੇ ਜਦਕਿ ਜਿਹੜਾ ਹਾਈਐਸਟ 20% ਆ ਸਾਡਾ ਟੌਪ ਦੇ ਲੋਕ ਆ ਉਹਨਾਂ ਦੀ 40% ਦੇ ਲਾਗੇ 39% ਉਹਨਾਂ ਦੀ ਇਨਕਮ ਦੇ ਵਿੱਚ ਵਾਧਾ ਹੋਇਆ ਇੱਕ ਸਾਲ। ਤਾਂ ਇਹਨਾਂ ਦੇ ਮੱਦੇਨਜ਼ਰ ਬਜਟ ਨੂੰ ਇੱਦਾਂ ਦੇਖਿਆ ਜਾ ਰਿਹਾ ਸੀ ਵੀ ਜਾਂ ਤਾਂ ਇਹ ਉੱਪਰ ਵਾਲੇ ਲੋਕਾਂ ਦੇ ਉੱਤੇ ਟੈਕਸ ਲਾਵੇ ਤੇ ਥੱਲੜੇ ਵਾਲੇ ਲੋਕ ਜਿਹੜੇ ਨੇ ਉਹਨਾਂ ਨੂੰ ਕਿਸੇ ਤਰੀਕੇ ਦੀ ਰਿਬੇਟਸ ਮਿਲਣ, ਸੋਸ਼ਲ ਸੈਕਟਰ ਸਕੀਮਸ ਦੇ ਵਿੱਚ ਰਿਬੇਟ ਮਿਲਣ। ਪਰ ਇਦਾਂ ਦਾ ਕੁਝ ਵੀ ਬਜਟ ਦੇ ਵਿੱਚ ਨਹੀਂ ਦੇਖਣ ਨੂੰ ਮਿਲਿਆ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਮਿਡਲ ਕਲਾਸ ਦੇ ਲਈ, ਜਾਂ ਕਿਉਂਕਿ ਇਨਕਮ ਟੈਕਸ ਦੇਣ ਵਾਲੇ ਸਿਰਫ 1.5 ਕਰੋੜ ਜਨਤਾ ਹੈ ਜਿਹੜੀ ਮਿਡਲ ਜਿਹੜੀ ਇਨਕਮ ਟੈਕਸ ਦੇ ਵਿੱਚ ਆਉਂਦੀ ਹੈ, ਤਾਂ ਕਿਸੇ ਵਾਸਤੇ ਕੁਝ ਨਹੀਂ ਦਿੱਤਾ ਇਹਨੇ ਬਜਟ ਨੇ। ਮੈਂ ਹੋਰ ਤੁਹਾਨੂੰ ਕਿਹੜਾ ਸਵਾਲ ਕਰਾਂ ਡਾਕਟਰ ਖੋਸਲਾ, 9.2 ਵਾਲਾ ਕਰ ਲਾ, ਕਿਹੜਾ ਕਰਾਂ? ਜਿਹੜਾ ਮਰਜ਼ੀ ਕਰ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉਸ ਹਿਸਾਬ ਨਾਲ ਤੁਸੀਂ ਕਰੋ ਜੀ। ਮੇਰੀ ਡਿਊਟੀ ਹੈ, ਮੈਂ ਤੁਹਾਨੂੰ ਜਵਾਬ ਦਊਂਗਾ ਆਪਣੇ ਜਿੰਨੀ ਮੈਂ ਪੜ੍ਹਾਈ ਕੀਤੀ ਉਸ ਹਿਸਾਬ ਨਾਲ ਮੈਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂ। 9.2 ਜਿਹੜਾ ਦਾਵਾ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਇਹ ਦਾਵਾ ਉਹਦੇ ਵਿੱਚ ਦਮ ਹੈਗਾ? ਦੇਖੋ ਜੀ, 9.2 ਦੀ ਜਿਹੜੀ ਗੱਲ ਕੀਤੀ ਹੈ ਵੀ ਇਸ ਸਾਲ ਜਿਹੜਾ ਹੈ ਅਸੀਂ 9.2 ਤੇ ਪਹੁੰਚਾਂਗੇ, ਉਸ ਤੋਂ ਬਾਅਦ ਇਕਨੋਮਿਕ ਸਰਵੇ ਕਹਿੰਦਾ ਵੀ ਅਗਲਾ ਸਾਲ, ਕਿਉਂਕਿ ਬਜਟ ਨੂੰ ਅਸੀਂ ਉਹਦੇ ਨਾਲ ਜੋੜ ਕੇ ਦੇਖਦੇ ਹਾਂ, 8 ਤੋਂ 8.5% ਉਹ ਕਹਿੰਦਾ ਅਸੀਂ ਗਰੋਥ ਤੇ ਜਾਵਾਂਗੇ। ਸਾਡੇ ਕੋਲ ਜਿਹੜੀ ਗਰੋਥ ਹੋਏਗੀ ਅਗਲੇ ਸਾਲ ਜਿਹਦੇ ਵਾਸਤੇ ਬਜਟ ਆਇਆ ਹੈ, ਫਾਈਨੈਂਸ਼ੀਅਲ ਈਅਰ 23 ਅਗਲਾ ਸਾਲ ਜਿਹੜਾ ਸਾਡੇ ਕੋਲ ਚੜ ਰਿਹਾ 2022 ਪਹਿਲੀ ਅਪ੍ਰੈਲ ਤੋਂ ਬਾਅਦ, ਉੱਥੋਂ ਦੀ ਉਹ ਕਹਿੰਦਾ 8 ਤੋਂ 8.5%। ਲੇਕਿਨ ਉਹਨੇ ਨਾਲ ਕੇਵੀਏਟ ਬੜੇ ਲਾਤੇ, ਕੰਡੀਸ਼ਨਾਂ ਬੜੀਆਂ ਲਾਤੀਆਂ, ਉਹ 4 ਕੰਡੀਸ਼ਨਾਂ ਲਾ ਕੇ ਖੜਾ ਕਰਤਾ ਨਾਲ ਵੀ ਪਹਿਲਾਂ ਜੀ ਵਿਆਜ ਜਿਹੜਾ ਹੈ ਉਹ ਸਿੱਧਾ ਰਹੇਗਾ, ਫਿਰ 8.5% ਦੀ ਗਰੋਥ ਹੋਏਗੀ, ਜਿਹੜਾ ਮੌਨਸੂਨ ਹੈ ਉਹ ਠੀਕ ਰਹੇਗਾ ਤਾਂ ਸਾਡੀ ਗਰੋਥ ਜਿਹੜੀ ਹੈ ਠੀਕ ਰਹੇਗੀ, ਜੇ ਕਰੂਡ ਆਇਲ ਦੇ ਪ੍ਰਾਈਸਿਸ ਨਹੀਂ ਚੇਂਜ ਹੋਣਗੇ ਤਾਂ ਸਾਡੀ ਗਰੋਥ। ਤਾਂ ਸਰਕਾਰ ਜਿਹੜੀ ਹੈ ਨਾ ਕਿਤੇ ਨਾ ਕਿਤੇ, ਜਾਂ ਸਰਕਾਰ ਜਾਂ ਸਰਕਾਰੀ ਤੰਤਰ ਸਾਨੂੰ ਉਲਝਾਈ ਜਾ ਰਿਹਾ ਇਹਨਾਂ ਚੀਜ਼ਾਂ ਦੇ ਵਿੱਚ, ਤਾਂ 9.2% ਜਾਂ 8.5% ਅਸੀਂ ਇਹਨਾਂ ਦੇ ਵਿੱਚ ਨਾ ਫਸੀਏ, ਅਸੀਂ ਇਹ ਗੱਲ ਕਰੀਏ ਵੀ ਆਮ ਜਨਤਾ ਨੂੰ ਇਹਦੇ ਚੋਂ ਕੀ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਡਾਕਟਰ ਖੋਸਲਾ, ਮੈਨੂੰ ਮਾਫ਼ ਕਰ ਦਿਓ ਜੇ ਮੈਂ ਗਲਤ ਹੋਵਾਂ, ਤਾਂ ਤੁਸੀਂ VUK ਦੀ ਗੱਲ ਕੀਤੀ ਹੈ, ਮੈਨੂੰ ਇਹ ਇਸ ਤਰੀਕੇ ਡਿਫਾਈਨ ਕਰ ਸਕਦਾ, ਵਿਕਟਰੀ ਅੰਡਰ ਕਸ਼ਮਕਸ਼? ਬਿਲਕੁਲ ਠੀਕ ਹੈ ਜੀ, ਵਿਕਟਰੀ ਅੰਡਰ ਕਸ਼ਮਕਸ਼ ਹੈ, ਬਿਲਕੁਲ ਠੀਕ ਹੈ। ਚਲੋ ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ, ਕੀ ਸਸਤਾ ਕੀ ਮਹਿੰਗਾ, ਤੁਸੀਂ ਸਿਰਫ ਇੱਥੋਂ ਤੱਕ ਨਾ ਦੇਖਿਆ ਕਰੋ ਕੀ ਸਸਤਾ ਕੀ ਮਹਿੰਗਾ, ਤੁਸੀਂ ਉਸ ਤੋਂ ਅੱਗੇ ਤੱਕ ਵੀ ਦੇਖਿਆ ਕਰੋ। ਇਹ ਵਿਕਾਸ ਦਾਰਾ ਜਿਹੜੀ ਦੇਸ਼ ਦੀ, ਉਹ ਤੁਹਾਡੇ ਨਾਲ ਜੁੜੀ ਹੋਈ ਹੈ, ਤੁਹਾਡੇ ਜੇਬ ਵਿੱਚ ਪੈਸੇ ਹੋਣਗੇ, ਤੁਹਾਡੇ ਕੋਲ ਰੁਜ਼ਗਾਰ ਹੋਊਗਾ, ਤਾਂ ਹੀ ਤੁਸੀਂ ਅੱਗੇ ਹੈ ਜਿਹੜਾ ਡਿਮਾਂਡ ਅਤੇ ਸਪਲਾਈ ਦੇ ਵਿੱਚ ਜਿਹੜਾ ਪਾੜਾ ਹੈਗਾ ਉਸ ਨੂੰ ਮਿਟਾ ਸਕਦੇ ਹੋ। ਬਹੁਤ ਸਾਰੇ ਸਵਾਲ ਹੈ ਕਿ ਇਹ ਸਵਾਲ ਬੜੇ ਗੁੰਝਲਦਾਰ ਹੁੰਦੇ ਆ, ਮੈਂ ਕੋਸ਼ਿਸ਼ ਕਰ ਰਿਹਾ ਕਿ ਸੌਖੀ ਭਾਸ਼ਾ ਦੇ ਵਿੱਚ ਤੁਹਾਡੇ ਨਾਲ ਗੱਲ ਕਰ ਸਕਾਂ। ਅੰਕੜੇ ਮੇਰੇ ਕੋਲ ਵੀ ਬਹੁਤ ਪਏ ਆ, ਮੈਂ ਪੜ੍ਹ ਪੜ੍ਹ ਤੁਹਾਨੂੰ ਸੁਣਾ ਦੂੰਗਾ, ਤੁਸੀਂ ਵੀ ਖਜ਼ਾਨਾ ਮੰਤਰੀ ਦਾ ਭਾਸ਼ਣ ਸੁਣਿਆ ਹੋਊਗਾ, ਪਤਾ ਨਹੀਂ ਕਿੰਨਾ ਸਮਝ ਆਇਆ ਹੋਊਗਾ। ਮੈਂ ਕੋਸ਼ਿਸ਼ ਕਰ ਰਿਹਾ, 3 ਮਹਿਮਾਨ ਹੈ, 3 ਮਹਿਮਾਨ ਥੋੜ੍ਹਾ ਥੋੜ੍ਹਾ ਤੁਹਾਨੂੰ ਸਮਝਾ ਸਕਣਗੇ ਜਿੰਨਾ ਕੁ ਸਾਡੇ ਕੋਲ ਵਕਤ ਹੈਗਾ। ਵਾਪਸ ਆ ਰਿਹਾ। ਬਜਟ 2022 'ਚ 25 ਸਾਲ ਦੀ ਪ੍ਰੋਜੈਕਸ਼ਨ ਵਿਚਾਲੇ ਮੌਜੂਦਾ ਦੌਰ ਲਈ ਵਿਜ਼ਨ ਕੀ ਹੈ? ਡਾਕਟਰ ਜਸਵਿੰਦਰ, ਕੁਛ ਤਾਂ ਸਰਕਾਰ ਨੇ ਸੋਚਿਆ ਹੋਊਗਾ ਨਾ, ਸਰਕਾਰ ਦਾ ਐਵੇਂ ਥੋੜ੍ਹੀ ਹੁੰਦਾ ਪਲਾਨ, ਕੋਈ ਪਲਾਨ ਕਰਕੇ ਸਰਕਾਰ ਤੁਰਦੀ ਹੈ। ਸਰਕਾਰ ਕਹਿੰਦੀ ਹੈ ਕਿ ਮੇਕ ਇਨ ਇੰਡੀਆ ਤਹਿਤ ਅਸੀਂ 60 ਲੱਖ ਰੁਜ਼ਗਾਰ ਦਿੰਦੇ ਹਾਂ, 25,000 ਕਿਲੋਮੀਟਰ ਸੜਕਾਂ ਬਣਾਉਣੀਆਂ, ਉਹਦੇ ਨਾਲ ਵਿਕਾਸ ਆ ਜਿਹੜਾ ਅੱਗੇ ਵਧੂਗਾ ਸਾਡੇ ਦੇਸ਼ ਦਾ, ਰੁਜ਼ਗਾਰ ਉਹਦੇ ਨਾਲ ਪੈਦਾ ਹੋਊਗਾ। ਤੁਹਾਨੂੰ ਇਉਂ ਕਿਉਂ ਲੱਗਦਾ ਕਿ ਐਗਰੀਕਲਚਰ ਸੈਕਟਰ ਨੂੰ ਮਨਫੀ ਕਰਕੇ ਬਾਕੀ ਚੀਜ਼ ਬਾਰੇ ਆਪਾਂ ਸੋਚੀ ਹੀ ਨਾ? ਡਾਕਟਰ ਜਸਵਿੰਦਰ, ਨਹੀਂ, ਮੈਂ ਇਸ ਗੱਲ ਤੋਂ ਡਿਨਾਈ ਨਹੀਂ ਕਰਦਾ ਕਿ ਦੇਖੋ 30% ਤਕਰੀਬਨ ਜਿਹੜਾ ਇਨਫਰਾਸਟ੍ਰਕਚਰ ਦੇ ਵਿੱਚ, ਖਾਸ ਕਰਕੇ ਕੈਪੀਟਲ ਐਕਸਪੈਂਡੀਚਰ ਦੇ ਵਿੱਚ ਇਨਕਰੀਜ਼ ਹੋਇਆ ਹੈ, ਔਰ ਆਉਣ ਵਾਲੇ ਸਾਲ ਦੇ ਵਿੱਚ ਨੈਚੁਰਲੀ ਸਾਡਾ ਜਿਹੜਾ ਇਨਫਰਾਸਟ੍ਰਕਚਰ ਸੈਕਟਰ, ਉਹਦੇ ਵਿੱਚ ਤੁਸੀਂ ਦੇਖੋਗੇ ਚਾਹੇ ਉਹ ਸੜਕਾਂ ਦੀ ਐਕਸਪੈਂਸ਼ਨ ਹੁੰਦੀ ਹੈ ਜਾਂ ਬਾਕੀ ਸੈਕਟਰ ਦੇ ਵਿੱਚ ਹੁੰਦੀ ਹੈ, ਉਹ ਜਦੋਂ ਜਦੋਂ ਉਹ ਅਸੀਂ ਕੈਪੀਟਲ ਐਸੈਟਸ ਜਨਰੇਟ ਕਰਦੇ ਹਾਂ, ਉਹਦੇ ਨਾਲ ਇੰਪਲਾਇਮੈਂਟ ਵੀ ਵਧੀ ਹੈ, ਇਨਕਮ ਵੀ ਵਧੀ ਹੈ, ਔਰ ਇਨਕਮ ਵਧਣ ਦੇ ਨਾਲ ਡਿਮਾਂਡ ਵੀ ਵਧੀ ਹੈ, ਔਰ ਲੋਕਾਂ ਨੂੰ ਉਹਦਾ ਫਾਇਦਾ ਹੁੰਦਾ। ਹਾਂ, ਇਹ ਗੱਲ ਜ਼ਰੂਰ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਜਿਸ ਤਰ੍ਹਾਂ ਆਕਸਫਰਮ ਰਿਪੋਰਟ ਦਾ ਹੁਣ ਜ਼ਿਕਰ ਕੀਤਾ ਹੈ, ਉਹਦੇ ਵਿੱਚ ਇਹ ਜ਼ਰੂਰ ਨਜ਼ਰ ਆ ਰਿਹਾ ਹੈ ਕਿ ਵੀ ਜਿਹੜਾ ਉਤਲਾ ਵਰਗ ਹੈ ਉਹਨੂੰ ਜ਼ਿਆਦਾ ਫਾਇਦਾ ਹੋ ਰਿਹਾ, ਔਰ ਨੀਚੇ ਵਾਲਾ ਜਿਹੜਾ ਹੈ ਉਹ ਉਹਨੂੰ ਜਿਹੜਾ ਹੈ ਉਹ ਦਿਨ ਦਿਨ ਨੂੰ ਹੋਰ ਪਿਸਦਾ ਜਾ ਰਿਹਾ। ਇਸ ਡਾਕਟਰ ਜਸਵਿੰਦਰ, ਵੈਸੇ ਮੈਂ ਤੁਹਾਨੂੰ ਰੋਕਣਾ ਨਹੀਂ ਚਾਹੁੰਦਾ ਹੁੰਦਾ ਤੁਹਾਨੂੰ ਤਿੰਨਾਂ ਨੂੰ ਹੀ, ਡਾਕਟਰ ਸਿੰਘ, ਤੁਹਾਨੂੰ ਇਉਂ ਲੱਗਦਾ ਕਿ ਕਾਰਪੋਰੇਟਸ ਨੂੰ ਅੱਜ ਵੀ ਤਰਜੀਹ ਦਿੱਤੀ ਜਾ ਰਹੀ ਹੈ ਕਿਸਾਨਾਂ ਦੇ ਮੁਕਾਬਲੇ? ਬਿਲਕੁਲ, ਇਹ ਬਿਲਕੁਲ ਸਹੀ ਗੱਲ ਹੈ। ਜਿਹੜੇ ਸਾਡੇ ਟਰਮਸ ਆਫ ਟ੍ਰੇਡ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਉਹ ਸ਼ੁਰੂ ਤੋਂ ਹੀ ਐਗਰੀਕਲਚਰ ਦੇ ਅਗੇਂਸਟ ਨੇ, ਔਰ ਐਗਰੀਕਲਚਰ ਜਿਹੜਾ ਹੈ ਉਹਨੂੰ ਉਸ ਕਿਸਮ ਦੀ ਤਰਜੀਹ ਨਹੀਂ ਜੋ ਕਾਰਪੋਰੇਟ ਸੈਕਟਰ ਨੂੰ। ਨਹੀਂ, ਤੁਹਾਨੂੰ ਲੱਗਦਾ ਕਿ ਕਾਰਪੋਰੇਟ ਟੈਕਸ ਦਾ 18% ਤੋਂ ਟੈਕਸ ਹੋਰ ਵਧਾ ਦੇਣਾ ਚਾਹੀਦਾ ਸੀ, ਘਟਾਉਣਾ ਨਹੀਂ ਚਾਹੀਦਾ ਸੀ?
नहीं, मैं ये नहीं कहूंगा क्योंकि कारपोरेट सैक्टर अज की डेट के विच चाहे तुसी वो सर्विस सैक्टर की गल करो या मैनुफैक्चरिंग सैक्टर की गल करिए, उहदे विच इंप्लॉयमेंट जनरेशन दी पॉसिबिलिटीज ज्यादा है। ये गल कहना कि उत्थे कंसेशन ना दिते जाण, साडी डिमांड जनरेट नहीं हो रही, इनकम वध रही है। ये एक सही स्टेप है जिहड़ा गवर्नमेंट दा कि कारपोरेट सैक्टर दा अगर असीं कारपोरेट टैक्स घटाने हाँ तो उहदे नाल एक इनवैसटमेंट तो जनरेट होएगी, पर उहदे नाल होर बहुत सारियां चीज़ां, वो आफ्टर ऑल इनवैसटमेंट जनरेट होनी कितने, और उन अगर वो इनवैसटमेंट जनरेट नहीं होती खाली असीं मनी इनकम वधा दिंदे हाँ, और अगर एग्रीकल्चर सैक्टर दे विचों प्रोडक्शन नहीं हुंदा तो उहदा बुरा असर पैंदा, और उल्टा जिहड़ा है वो इनफ्लेशन होर वधना शुरू हो जाता। और पहले ही इहदा खदशा है कि जिहड़ा इनफ्लेशन है चीज़ां दीआं कीमतां ने वो पहले ही वधनियां शुरू हो गईआं ने, जिस करके जिहड़ा पाड़ा साडा इनकम दा वो दिन प्रतिदिन वधदा जा। ठीक डाक्टर गर्ग, तो डाक्टर गर्ग तुसीं हमेशा आम आदमी दी गल करदे हो, आम आदमी दा इक सुपना हुंदा मेरा घर होवे, हुण उहनां ने टीचा रखता असीं 80 लाख लोकां तक घर पहुँचाउणे आ, घर बणनगे। डाक्टर गर्ग मेरा मेरा सवाल है कि जदों आम आदमी सोचदा आपदे घर दे बारे, उदों सरकार नूं महंगाई दे बारे सोचना चाहिए। महंगाई की तो कोई गल हो ही नहीं सर डाक्टर गर्ग, हो सकता मैनूं ना समझ आवे, बहुत लंबा भाषण सी, वैसे मैं सुनने की कोशिश की है, मैनूं समझ आ जाए डाक्टर गर्ग। नहीं ठीक है, तुसीं केपी जी करो, मैं दो तीन छोटी छोटी गल्लां कहांगा। पहले तो खुसरा जी ने मैं जी के शेप रिकवरी की गल करी है, वह डिटरमेंट सी क्योंकि तुसीं थोड़े को थोड़ा भी थोड़े को समान नहीं पैदा हो रहा, तुसीं जिन्ना 20 लाख करोड़ का जिहड़ा पैकेज दिता, 2 लाख करोड़ का पैकेज दिता, तुसीं इंडस्ट्री नूं दिता, वो तो समान तो पहले कारा नहीं बिकलियां सी, स्कूटर स्कूटर तो आम गल है, स्कूटर बिकनों हट गए सी, मैनुफैक्चरिंग सैक्टर का बुरा हाल हो गया सी, इस करके कि यह नहीं है कि वह प्रोड्यूस नहीं कर रहा सी, इस करके उहदा माल बिक नहीं रहा सी। सो तुसीं पैसा उहदे कोल भेजता जिहनूं लोड़ ही नहीं पैसे की, पैसे की लोड़ सी कंज्यूमर नूं, ताकि जे कंज्यूमर माल खरीदेगा ता ही इंप्लायमेंट जनरेट होएगी, ता ही कच्चा माल जाएगा, ता ही पक्का माल बनेगा, ता ही दुकानों से समान बिकेगा, उन्होंने आमदन होएगी, GST वधेगी। तुसी पासे उल्टे पासे पैसा देता, तो उल्टे पासे देने करके उन्होंने पैसे उत्ते वधी गए ते थले आने दे थले घटी गए, क्योंकि उन्होंने को तो पैसे ही नहीं, उन्होंने को फायदा ही नहीं रहा। सो इस करके के शेप रिकवरी जब 20 लाख करोड़ का पैकेज दिता है, अर्थशास्त्री महान बैठे ने, उहदे विच ही इनबिल्ट सी, जिहड़ा बंदा दरख्त ते बैठ के टाहनी कट रहा हो पता ही हुंदा वी इहने गिरना ही गिरना है। सो ये रिकवरी कोई आया नहीं है भी कोई नवी गल है, ये बिल्कुल ठीक है खोसल साहब ने भी हुण के शेप दी, क्योंकि पहले बहाना लाए गए वी शेप होएगी, असल च पता इन्हां नूं उदों भी सी वी शेप होनी ही नहीं, तुसीं पैसे ही दूजे पासे दे रहे हो, बहाना लाता कोई नहीं रिकवरी हो जाऊ फटाफट, जिवें थले गया उहदे उत्ते चढ़ जावांगे, फिर जद उत्ते ना चढ़े कहिंदे कोई नहीं थोड़ी देर सस्ताना पऊगा उदों फिर उत्ते चढ़ जाएंगे, असल दे विच उहदे च इनबिल्ट सी। एक गल तां मैं कहांगा, दूजी गल जिहड़ी तुसीं कहिंदे हो विकास की गल, जे माफ करना मैं पंजाब दा जब स्टडी करदा, जिहड़ी कैपिटल इंटेंसिव जाने के पूंजी ज्यादा जी च लगे, जी च तकनीक ज्यादा लगे, टेक्नोलॉजी इंटेंसिव कहने उहनूं असीं, उह जिहड़ी इंडस्ट्री है वड्डी इंडस्ट्री लार्ज स्केल इंडस्ट्री, उह जॉब नहीं क्रिएट करदी, जॉब क्रिएट कर दिया घरेलू इंडस्ट्री, ग्राम उद्योग, होटल, ढाबे, दुकाना। पंजाब दे विच जिहड़ी समाल स्केल इंडस्ट्री है, ग्राम उद्योग है, वह 21 लाख लोगों को रुजगार दे रही है, जिहड़ी वड्डी ते मीडियम स्केल इंडस्ट्री है, दरम्याना उद्योग है, वह सिर्फ 4 लाख नूं दे रहा है। पर जे असीं पूंजी का हिसाब लावांगे तो पूंजी ते तकनीक तो बहुत ज़्यादा लगनी है। सो साडा काम पहिदा इह हुंदा है कि असीं जिहड़ा भी विकास करना उहदे च लोकां नूं रुजगार मिले, रोटी खा सकन, घर बना के देण दी तां अगली गल आउंदी है जी, उह असीं जद तुसीं पैसा होर पासे लाई जांदे हो ते उह मैं कहना नहीं चाहुंदा सी, कहिंदे अकल गई, मग वेच के घोली लई, दुद्ध पीणो रिहा ते लिद चकनी पई, ये साडी सरकार नूं लिद चकनी पै रही है, क्योंकि लोकां दा तां रुजगार खो ही जा रही है। असीं हुण दूजे पासे जाणा, मैं जिहड़ा तुसीं कहा है ਬਈ ਲੋਕਾਂ ਨੂੰ ਘਰ ਚਾਹੀਦਾ ਹੈ ਜਾਂ ਜੌਬ ਚਾਹੀਦਾ ਜਾਂ ਉਹਨੂੰ ਜਿਹੜਾ ਇਹਨਾਂ ਨੇ ਇਹ ਸੈਕਟਰ 'ਚ ਕਿਹਾ ਹੈ, ਐਂ ਤਾਂ ਇਹ ਵੀ ਕਿਹਾ, ਮੈਂ ਰਾਤ ਹੀ ਇੱਕ ਆਰਟੀਕਲ ਦੇਖ ਰਿਹਾ ਸੀ, ਮੈਨੂੰ ਕਿਹਾ ਵੀ ਤੁਸੀਂ ਦੱਸੋ ਹੈਲਥ 'ਤੇ ਏਜੰਡਾ ਕੀ ਹੋਵੇ, ਤਾਂ ਉਹ 'ਚ ਪਹਿਲਾਂ ਪੇਜ ਚੱਲ ਸਭ ਤੋਂ ਵੱਡੀ ਗੱਲ ਸੀ, ਇਹਨਾਂ ਨੇ ਵੀ ਨਾਅਰਾ ਦਿੱਤਾ ਇਸ ਬਜਟ 'ਚ ਵੀ ਨਾਅਰਾ, ਇਹ ਘਰ ਘਰ ਨਲਕਾ ਜਲ, ਤਾਂ ਨਲਕਾ ਜਲ ਜਿਹੜਾ ਦੇਣਾ ਹੈ 3.8 ਲੱਖ 3.8 ਕਰੋੜ ਘਰਾਂ ਨੂੰ, ਉਹ ਜਿਹੜਾ ਨਲਕਾ ਜਲ ਦੇਣਾ ਹੈ ਉਹ ਚੰਗੀ ਗੱਲ ਹੈ,
पर की नलका जल कला दे के तुसी काम, क्योंकि वर्ल्ड बैंक दी स्कीमां ने उहदे विच उह किवें चलना है किवें नहीं वह बहुत कुछ है, जॉब किवें खोहे जा रहे ने। मैं इस गल दे उत्ते आउणा जिहड़ा तुसी कहिंदे ना रोटी दी गल, जी छोटी जी इक लाइन च कहांगा जी ताकि, क्योंकि बाकी पैनलिस्ट ने आपका टाइम लैना है। वह यह है कि जब तुसी कहिंदे हो असीं डिजिटल रजिस्ट्रेशन कर देनी है, बॉम्बे बैठे रजिस्ट्रेशन करी जाओ, तुहाडा इत्थों आमदन खत्म करती जा, सूबे की आमदन खत्म हो गई, सूबे के हक के उत्ते रजिस्ट्री करना, जमीन वेचना खरीदना, संविधान तो साडा सानू हक दिंदा, वह कहिंदे असीं आप ही करांगे। सड़कां सारियां सड़कां जोड़ देनियां ने, वह कहिंदे असीं जोड़ देनियां ने सारियां, इत्थे बठिंडे च रौला क्यों पै रहा सी, साडी जमीन अक्वायर कर दिओ। फिर तीजा कहिंदा केंद्र ते बटवा नूं जोड़ना है, फिर उहनूं तापती नूं नर्मदा नूं कृष्णा नूं कावेरी नूं जोड़ देना है, मुड़ के पंजाब दी कहिंदे इह इकट्ठ तां साधीपुरी च है, पंजाब दे दरियावां नूं असल च पाणी खोणा है। जब तुसीं केंद्र ते बटवा नूं जोड़ रहे हो, तुहाडी सेंचुरी मारी जा रही है, टाइगर सेंचुरी है एड्डी वड्डी, ते तुसी यमुना चो पानी पा रहे हो, यमुना साडे नेड़े हो, कहिंदा देख लो जी यमुना नाल जुड़ रहे, उत्थों लिया के मध्य प्रदेश चो ये पंजाब वाले क्यों ना जुड़ीए। सो इस करके जिहड़ा तुसी कुछ कर रहे हो वह तुसी वह कर रहे हो जिहड़ा लोगों के रुजगार नूं खोहण वाला है, देण वाली तां गल है ही नहीं, जिहड़ा वह छोटे मोटे दुकानदार के रुजगार नूं खोहण वाला है, जिहड़ा कारपोरेट के हक च जांदा है। तो जे तुसी कारपोरेट के हक च जिहड़ा सब कुछ सारे स्रोत कुदरती भी मनुखी भी ते वित्ती भी जे कारपोरेट के हक च दे के विकास कहने हो, फिर यह विकास होएगा। मेरे नजर च विकास नहीं है, क्योंकि ना यह सेहत दिता है ना यह सिक्ख्या दिता है। सिक्ख्या के उत्ते एक लाइन बस फिर होर कहांगा, सिक्ख्या से की कहता, स्पैशल जोन बना देंगे बाहर जानू आके, मैनेजमेंट दे एग्रीकल्चर दे अपना इंजीनियरिंग दे ते मैथमैटिक्स दे ते साइंस एंड टेक्नोलॉजी दे, इन्हां वास्ते कोई परमिशन कोई रूल रेगुलेशन लोड़ ही नहीं, कोई नहीं पुछेगा उन्हां नूं। असीं हसदे होंदे भी इंदिरा गांधी ने तो कोर्ट ही ढाया सी, ये कहिंदे कोर्ट नहीं ढाउंदे, असीं उहीं खुल्ला ही करता सारा कुछ, जिहड़ा मर्जी आई जाए जिहड़ा मर्जी जाई जाए। आ हाल है इहदे विच, असीं आपदे देश नूं गहने ता गया। बहुत वड्डा पॉइंट तुसीं चक दित्ता, जिहड़े तुसीं लोक सारे इस मुद्दे नूं समझदे हो। सवाल बड़े ज़्यादा है गया, सवाल तुहाडे साडे नाल जुड़े हुए आ। बजट आ जिहड़ा साडे देश दा भविख तय करता, पर 25 साल दी जिहड़ी प्रोजैक्शन साडे अगे रखी की है वो की तय करता पिया, वो किहड़ा विजन दसदा पिया, अज दे विजन नूं लैके उस 25 साल दी प्रोजैक्शन वाले जे असीं पॉलिटिक्स वल जाने आ जां उस पॉलिसी वल जाने आ ते सानूं मिलेगा की, सानूं उत्थे दिखदा की पिया हैगा, असीं उत्थे देखण दी कोशिश करदे आ। कहिंदे जिहने सफल होना हुंदा उह भविख दे प्लान पहिलां बणाउंदा, सरकार कहिंदी असीं प्लान बना लिया, ये लोग का सवाल चकते पे वापस आ रहे। दो हज़ार 22 25 साल की प्रोजैक्शन विचाले मौजूदा दौर लिए विजन की है। डॉक्टर खोसला, डॉक्टर खोसला, जो ये बजट पेश होना सी उस तो पहला शेयर बाजार वो छाला मारता पिया सीगा, सारे किते अंकड़े चलते पे सी, ऐं करके उपर जांदा सी कदे कुछ, सारे लोग बड़े खुश हो रहे सी, कहिंदे शेयर बाजार उत्ते जा रहा। उदों क्रिप्टो करंसी का जिक्र होने लग जांदा डॉक्टर राजीव खोसला, बजट में भी उहदा जिक्र होने लग पिया, फिर आर बी आई की गल होने लग पी भी आर बी आई की मंगता, प्राइवेट करंसी है जी आनी चाहिए है या सरकारी डिजिटल करंसी है जी अगे जानी चाहिए है। डॉक्टर राजीव खोसला नाल ही कहता 30% है जो डिजिटल एसेट जे ट्रांसफर कर दौ, 30% उनसे टैक्स लगेगा, टी डी एस की भी गल की गई। डॉक्टर राजीव खोसला, मैंने पहले समझाओ क्रिप्टो करंसी होंगी की है, मैं तो समझ ही नहीं आ रही सवेर की, मैं बड़ी कोशिश की, बड़ा मत्था मारिया भी वो है की चीज़ है। डॉक्टर खोसला, बेसिकली क्रिप्टो करंसी का मतलब है प्राइवेट करंसी हो जाना। अच्छा। जिदे बारे जिदा असी प्राइवेट जेड़ी असी देखते हैं निजी खेत्र दे विच सारे काम हो रहे हैं, हौली हौली असी देखांगे सरकार का रुपया भी चलनो बाहर जा रहा है, निजी खेत्र की जेड़ी करंसी है डिजिटल करंसी का मतलब है जेडी सरकार करंसी लेके आ रही है ओनू
उन्हें डिजिटल मुद्रा दे विच बदल देना। हजे तक साडे को डिजिटल दे विच की है एटीएम दा कार्ड है या क्रेडिट कार्ड है या आ जिहड़े फिनटेक कंपनियां चल रही है पेटीएम हैगा ये चीजा चल रही ने, लेकिन हौली हौली की होएगा साडे हत्थां दे विच जिहड़ा पैसा होएगा या साडी जेब दे विच जिहड़ा जिहड़ा तुसीं पर्स नहीं रख्या होया जिहड़े तुहाडी जेब दे विच पैसे या रुपये होणगे उह तुहानूं पर्स च नहीं रखण दी लोड़ होएगी, उह डिजिटल होणगे तुहाडे दिमाग च होणगे, जिहदा जिथे कोड देओगे उत्थे कोड ला के उन्ने पैसे थोड़े पर्स दे विचों जिहड़ा वर्चुअल पर्स होएगा जिहड़ा ऑनलाइन पर्स होएगा उहदे चों निकल जाणगे। जिवें हुण असीं देखदे हां उहदे विचों चले जांदे आ, पर उहदे च इह जिहड़े जिन्ने कोई जिहड़ा नोट है ਉਹ ਖਰਾਬ ਹੋ ਗਿਆ ਸੋਇਲਡ ਹੈ ਫਟ ਗਿਆ ਇਹ ਚੀਜ਼ ਨੂੰ ਖਤਮ ਹੋ ਜਾਏਗੀ, ਸਰਕਾਰ ਜਿਹੜਾ ਆਪਣਾ ਖਰਚਾ ਵੀ ਘਟਾ ਦੇਗੀ। ਇਹ ਚੀਜ਼ ਤਾਂ ਹੈਗੀ ਹੈ ਡਿਜੀਟਲ ਮੁਦਰਾ ਜਿਹੜੀ ਡਿਜੀਟਲ ਕਰੰਸੀ ਦੀ ਗੱਲ, ਜਿਹੜੀ ਕ੍ਰਿਪਟੋ ਹੈ ਉਹ ਪ੍ਰਾਈਵੇਟ ਜਿਹੜੀ ਮੁਦਰਾ ਹੈ ਉਹਦੀ ਗੱਲ ਹੋ ਰਹੀ ਹੈ ਜਿਹਦੇ ਬਾਰੇ ਕਿਸੇ ਨੂੰ ਨਹੀਂ ਪਤਾ ਹੋਏਗਾ ਉਸ ਮੁਦਰਾ ਦੇ ਬਾਰੇ ਮੈਂ ਤੁਹਾਡੇ ਨਾਲ ਕੀ ਵਪਾਰ ਕੀਤਾ ਉਹ ਜਾਂ ਤਾਂ ਤੁਹਾਨੂੰ ਪਤਾ ਜਾਂ ਮੈਨੂੰ ਪਤਾ, ਉਹ ਇਨਕ੍ਰਿਪਟਿਡ ਹੈ, ਇਨਕ੍ਰਿਪਟਿਡ ਤੋਂ ਇਹ ਅੱਖਰ ਆਇਆ ਕ੍ਰਿਪਟੋ। ਹੁਣ ਬੜੀ ਹੈਰਾਨੀ ਦੀ ਗੱਲ ਹੈ ਅੱਜ ਸਰਕਾਰ ਨੇ ਉਹਦੇ ਚ ਕਹਿਤਾ ਵੀ ਅਸੀਂ 30% ਟੈਕਸ ਲਾ ਦਾਂਗੇ ਉਹਦੇ ਤੇ, ਵੀ 30% ਟੈਕਸ ਤੁਹਾਡੇ ਕੋਲ ਬਿੱਲ ਤਾਂ ਕੋਈ ਹੈ ਨਹੀਂ ਗਾ, ਕ੍ਰਿਪਟੋ ਦਾ ਬਿੱਲ ਤਾਂ ਲਿਆਓ ਤੁਸੀਂ, ਕ੍ਰਿਪਟੋ ਸੁਰੱਖਿਅਤ ਨੀ ਹੈਗੀ ਜੇ ਸਰਕਾਰ ਏਦਾਂ ਦੀ ਚੀਜ਼ਾਂ ਕਰ ਰਹੀ ਹੈ। ਮੈਂ ਉਦੋਂ ਦੇ ਸੋਚ ਰਿਹਾ ਡਾਕਟਰ ਖੋਸਲਾ, ਮੈਂ ਤਾਂ ਹੀ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਨਹੀਂ ਇਹ ਇਨਫੈਕਟ ਬਲੌਕਚੇਨ ਟੈਕਨੋਲੋਜੀ ਦੇ ਨਾਲ ਜੁੜੀ ਹੋਈ ਹੈ ਔਰ ਉਹਦੇ ਵਿੱਚ ਕੀ ਹੈ ਕਿ ਵੱਖ ਵੱਖ ਕਰੰਸੀਆਂ ਜਿਹੜੀਆਂ ਨੇ ਉਹ ਆਥੋਰਾਈਜ਼ ਨੇ, ਆਥੋਰਾਈਜ਼ ਨਾਟ ਕੋਈ ਲੀਗਲ ਤਰੀਕੇ ਦੇ ਨਾਲ, ਉਹ ਇੱਕ ਟ੍ਰੇਡਿੰਗ ਚੱਲ ਰਹੀ ਹੈ ਕਰੰਸੀ ਟੂ ਕਰੰਸੀ। ਜਿੱਦਾਂ ਜਿੱਦਾਂ ਸਾਡਾ ਐਕਸਚੇਂਜ ਰੇਟ ਵੇਰੀ ਕਰਦਾ ਉਸੇ ਹਿਸਾਬ ਦੇ ਨਾਲ ਇਹ ਕ੍ਰਿਪਟੋ ਕਰੰਸੀ ਦੀ ਵੈਲਿਊ ਵੀ ਚੇਂਜ ਕਰਦੀ ਹੈ ਔਰ ਇਹਦੇ ਵਿੱਚ ਬੜੀ ਵੱਡੀ ਸਪੈਕੂਲੇਸ਼ਨ ਹੈ, ਟੋਟਲੀ ਅਨਰੈਗੂਲੇਟਡ ਹੈ। ਕਿੱਥੋਂ ਸ਼ੁਰੂ ਹੋਈ, ਕਿਸ ਤਰ੍ਹਾਂ, ਕੌਣ ਇਹਨੂੰ ਕੰਟਰੋਲ ਕਰ ਰਿਹਾ, ਇਹਨੂੰ ਰੈਗੂਲੇਟ ਕਰਨਾ ਬਹੁਤ ਮੁਸ਼ਕਲ ਔਰ ਇਸੇ ਕਰਕੇ ਬਹੁਤ ਸਾਰਾ ਜਿਹੜਾ ਪੈਸਾ ਹੈ। ਕਈ ਵਾਰੀ ਇਹ ਵੀ ਖਦਸ਼ਾ ਜ਼ਾਹਰ ਕੀਤਾ ਜਾਂਦਾ ਹੈ ਕਿ ਦੇਖੋ ਜੀ ਜਿਹੜੀਆਂ ਸਾਡੀਆਂ ਟੈਰਰਿਸਟ ਆਰਗੇਨਾਈਜੇਸ਼ਨਸ ਨੇ ਹੋ ਸਕਦਾ ਹੈ ਕਿ ਉਹ ਵੀ ਇਸ ਕਰੰਸੀ ਨੂੰ ਇਸਤੇਮਾਲ ਕਰਨ। ਨਹੀਂ ਡਾਕਟਰ ਜਸਵਿੰਦਰ, ਮੈਂ ਥੋੜਾ ਥੋੜਾ ਸੋਖਾ ਕਰਕੇ ਹੋਰ ਸਮਝਾ ਦਿਓ ਡਾਕਟਰ ਜਸਵਿੰਦਰ, ਥੋੜਾ ਸੋਖਾ ਹੋਰ ਕਰ ਦਿਓ। ਜੇ ਮੰਨ ਲਓ ਆਮ ਬੰਦੇ ਦੀ ਮੈਂ ਗੱਲ ਕਰਦਾ ਸਰ, ਉਹਦੇ ਕੋਲ 10 ਲੱਖ ਰੁਪਇਆ ਉਹਨੇ ਵਾਵਾ ਸਾਲਾਂ ਦੀ ਮਿਹਨਤ ਕਰਕੇ ਇਕੱਠਾ ਕੀਤਾ, ਉਹ ਕਹਿੰਦਾ ਮੈਂ ਕ੍ਰਿਪਟੋ ਕਰੰਸੀ ਦੇ ਵਿੱਚ ਜਾਣਾ, ਸਰ ਉਹ ਸਾਰੇ ਪੈਸੇ ਲਾ ਦਿੰਦਾ, ਕਿਵੇਂ ਲਾਊਗਾ ਸਰ ਮੈਨੂੰ ਇਹ ਦੱਸੋ ਮਾੜਾ ਜਿਹਾ, ਬਾਅਦ 'ਚ ਉਹ ਠੱਗਿਆ ਮਹਿਸੂਸ ਤਾਂ ਨਹੀਂ ਕਰੂਗਾ? ਨਹੀਂ ਇਸ ਤਰ੍ਹਾਂ ਨਹੀਂ ਹੈ। ਉਹ ਮੈਂ ਤੁਹਾਨੂੰ ਦੱਸਣਾ ਕਿ ਹਿੰਦੁਸਤਾਨ ਦੇ ਵਿੱਚ ਵੀ ਬਹੁਤ ਸਾਰੇ ਲੋਕ, ਖਾਸ ਕਰਕੇ ਜਿਹੜੀ ਯੰਗ ਪਾਪੂਲੇਸ਼ਨ ਹੈ, ਉਹ ਵੀ ਇਹਦੇ ਵਿੱਚ ਪੈਸਾ ਲਗਾ ਰਹੀ ਹੈ, ਪਰ ਥੋੜਾ ਥੋੜਾ ਲਗਾ ਰਹੀ ਕਿਉਂਕਿ ਅਜੇ ਸਾਡੀ ਬਿਗਨਿੰਗ ਹੈ। ਔਰ ਉਹਦੇ ਵਿੱਚ ਇਹ ਹੈ ਕਿ ਤੁਸੀਂ ਕ੍ਰਿਪਟੋ ਕਰੰਸੀ ਅਗਰ ਆਪਣੇ ਕੰਪਿਊਟਰ ਤੇ ਟਾਈਪ ਕਰਦੇ ਹੋ ਔਰ ਅਗਰ ਤੁਸੀਂ ਆਪਣੀ ਵਿਲਿੰਗਨੈਸ ਸ਼ੋ ਕਰਦੇ ਹੋ, ਤੁਹਾਡੇ ਕੋਲ 2-3 ਸਾਈਟਸ ਖੁੱਲਦੀਆਂ ਹਨ, ਉਹਦੇ ਵਿੱਚ ਜਾ ਕੇ ਤੁਸੀਂ ਟ੍ਰੇਡਿੰਗ ਕਰ ਸਕਦੇ ਹੋ। ਹੁਣ ਗਵਰਨਮੈਂਟ ਕੀ ਕਰ ਰਹੀ ਹੈ, ਕਿਉਂਕਿ ਅਸੀਂ ਕ੍ਰਿਪਟੋ ਨੂੰ ਜਿਸ ਤਰ੍ਹਾਂ ਅਸੀਂ ਨਾਰਮਲ ਕਰੰਸੀ ਦੇ ਤੌਰ ਤੇ ਨਹੀਂ ਯੂਜ਼ ਕਰਦੇ, ਤਾਂ ਇਹਨੂੰ ਇੱਕ ਐਸੈਟ ਦੇ ਤੌਰ ਤੇ ਯੂਜ਼ ਕਰਨਾ ਚਾਹੁੰਦੀ, ਇਹਨੂੰ ਅਸੀਂ ਰੋਕ ਨਹੀਂ ਪਾ ਰਹੇ। ਪਹਿਲੀ ਗਵਰਨਮੈਂਟ ਦੀ ਮੰਸ਼ਾ ਇਹ ਸੀ ਕਿ ਇਹਨੂੰ ਕਿਸੇ ਤਰੀਕੇ ਨਾਲ ਅਸੀਂ ਇਲੀਗਲ ਕਰਾਰ ਕਰੀਏ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਲੁੱਟੇ ਜਾਣ ਦੀ, ਠੱਗੇ ਜਾਣ ਦੀ, ਪੈਸਾ ਟ੍ਰਾਂਸਫਰ, ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਫੰਡ ਕਰਨ ਦੀ ਬਹੁਤ ਸਾਰਾ ਪ੍ਰੋਵੀਜ਼ਨਸ ਹੈ, ਬਹੁਤ ਸਾਰੀਆਂ ਫਲੈਕਸੀਬਿਲਿਟੀਜ਼ ਨੇ ਜਿਹੜਾ ਸਾਨੂੰ ਵੀ ਵੀ ਪਤਾ ਵੀ ਨਹੀਂ ਲੱਗਦਾ। ਤੋ ਇਸ ਕਰਕੇ ਗਵਰਨਮੈਂਟ ਇਹਨੂੰ ਇਲੀਗਲ ਡਿਕਲੇਅਰ ਕਰਨਾ ਚਾਹੁੰਦੀ ਸੀ, ਉਹ ਨਹੀਂ ਕਰ ਪਾ ਰਹੀ। ਇਸ ਕਰਕੇ ਉਹ ਹੁਣ ਇਹ ਆਪਣਾ ਇਨਕਮ ਸੋਰਸ ਕਿ ਵੀ ਜੋ ਡਿਜੀਟਲ ਕਰੰਸੀ ਹੋਏ ਉਹਨੂੰ ਅਗਰ ਹੈ ਤੇ ਉਹਦੇ ਉੱਤੇ ਟੈਕਸ ਲਗਾਇਆ ਜਾਏ, ਉਹਨੂੰ ਐਸੈਟ ਦੇ ਤੌਰ ਤੇ ਯੂਜ਼ ਕੀਤਾ ਜਾਏ। ਠੀਕ ਠੀਕ ਡਾਟਾ ਕਰਕੇ, ਇੱਕ ਪਹਿਲਾਂ ਜਦੋਂ ਸ਼ੇਅਰ ਤੁਹਾਡੇ ਕੋਲੇ ਫਿਜ਼ੀਕਲ ਹੁੰਦੇ ਸੀਗੇ, ਉਹਨਾਂ ਨੂੰ ਡੀਮੈਟ ਅਕਾਊਂਟ ਵਿੱਚ ਟ੍ਰਾਂਸਫਰ ਕੀਤਾ ਗਿਆ, ਇਹ ਉਸ ਤਰੀਕੇ ਦੀ ਪ੍ਰਕਿਰਿਆ ਮੈਨੂੰ ਸਮਝਾਂ ਜਾਂ ਇਸ ਤੋਂ ਵੱਖਰੀ ਆ ਸਰ? ਨਹੀਂ ਨਹੀਂ ਇਹ ਤਾਂ ਹੋਰ ਹੈ। ਡੀਮੈਟ ਅਕਾਊਂਟ ਜਿਹੜਾ ਸੀ, ਜਿਹੜੇ ਉਹ ਸ਼ੇਅਰ ਸੀਗੇ ਉਹ ਸੱਟਾ ਨਹੀਂ ਸੀ। ਅੱਛਾ, ਉਹ ਐਕਚੁਅਲ ਸ਼ੇਅਰ ਸੀ ਕੰਪਨੀ ਦਾ, ਕੰਪਨੀ ਉੱਚੇ ਜਾਊਗੀ ਤੁਹਾਡਾ ਮੁਨਾਫਾ ਹੋ ਜਾਊਗਾ, ਸੱਟਾ ਨਹੀਂ ਸੀ, ਇਹ ਸੱਟਾ ਹੈ। ਇਹ ਹੁਣ ਆਈ ਸੁੱਖੀ ਭਾਸ਼ਾ, ਇਹ ਹੁਣ ਆਈ ਸੁੱਖੀ ਭਾਸ਼ਾ, ਮੇਰਾ ਮੈਨੂੰ ਸਮਝ ਨਹੀਂ ਆ ਰਿਹਾ। ਰਾਜ ਦੇ ਵਿੱਚ ਸੱਟਾ ਹੁੰਦਾ ਸੀ, ਇਹ ਸੱਟਾ ਹੈ। ਸੱਟਾ ਕੀ ਹੈ? ਬਿਟਕੋਇਨ। ਬਿਟਕੋਇਨ ਕੀ ਹੈ? ਬਿਟਕੋਇਨ ਇਜ਼ ਕ੍ਰਿਪਟੋ ਕਰੰਸੀ। ਤੁਸੀਂ ਉਹ ਸੱਟਾ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਵੀ ਤੁਸੀਂ ਸਾਈਟ ਤੇ ਜਾਓ, ਖੁੱਲ ਜੂਗਾ, 2-3 ਤੁਹਾਨੂੰ ਆਪਸ਼ਨ ਆ ਜਾਣਗੀਆਂ, ਉਹਦੇ ਵਿੱਚ ਸੱਟੇ ਤੇ ਤੁਸੀਂ ਪੈਸੇ ਲਾ ਰਹੇ ਹੋ, ਲਾ ਰਹੇ, ਉਹਦਾ ਰੇਟ ਵੱਧ ਵੀ ਸਕਦਾ, ਘੱਟ ਵੀ ਸਕਦਾ, ਡੁੱਬ ਵੀ ਸਕਦਾ। ਤੇ ਇਸ ਕਰਕੇ ਇਹ ਜਿਹੜੀ ਕ੍ਰਿਪਟੋ ਕਰੰਸੀ ਹੈ, ਇੱਕ ਤਾਂ ਖੋਸਲਾ ਜੀ ਨੇ ਬਿਲਕੁਲ ਰਾਈਟ ਲਿਖਿਆ ਵੀ ਜਦ ਤੁਹਾਨੂੰ ਪਤਾ ਹੀ ਨਹੀਂ, ਕ੍ਰਿਪਟੋ ਦਾ ਮਤਲਬ ਹੀ ਲੁਕੀ ਹੋਈ ਹੈ, ਕ੍ਰਿਪਟੋ ਦਾ ਮਤਲਬ ਹੁੰਦਾ ਡੁਕਿਆ ਹੋਣਾ। ਅੱਛਾ, ਉਜਾਗਰ ਨਹੀਂ ਹੈ ਲੋਕਾਂ ਚ ਉਹ, ਨਹੀਂ ਤਾਂ ਉਹ ਕ੍ਰਿਪਟੋ ਨਹੀਂ ਰਹਿੰਦੀ, ਫਿਰ ਤਾਂ ਉਹ ਮੈਨੀਫੈਸਟ ਹੋ ਜਾਏਗੀ। ਸੋ ਕ੍ਰਿਪਟੋ ਡਟ ਕਰਕੇ, ਤੁਸੀਂ ਤਾਂ ਮੈਨੂੰ ਟੈਨਸ਼ਨ ਚ ਪਾਤਾ, ਪਲੀਜ਼ ਲੈਟ ਮੀ ਕੰਪਲੀਟ।
ਜਿਹੜਾ ਤਾਂ ਤੁਸੀਂ ਆਰਟੀਜੀਐਸ ਕਰਾਉਂਦੇ ਹੋ, ਤੁਸੀਂ ਪੇਟੀਐਮ ਰਾਹੀਂ ਪੇ ਕਰਦੇ ਹੋ, ਤੁਸੀਂ ਆਪਣੇ ਕ੍ਰੈਡਿਟ ਕਾਰਡ ਰਾਹੀਂ ਕਰਦੇ ਹੋ, ਹਾਲਾਂਕਿ ਮੈਨੂੰ ਨਹੀਂ ਕਰਨੇ ਆਉਂਦੇ ਇਹ, ਨਾ ਮੇਰੇ ਕੋਲ ਹੈਗੇ ਨੇ, ਤੁਸੀਂ ਆਪਦੇ ਡੈਬਿਟ ਕਾਰਡ ਰਾਹੀਂ ਕਰਦੇ ਹੋ, ਉਹ ਕ੍ਰਿਪਟੋ ਕਰੰਸੀ ਨਹੀਂ ਹੈ, ਉਹ ਡਿਜੀਟਲ ਟ੍ਰਾਂਸਫਰ ਹੈ। ਅੱਛਾ, ਡਿਜੀਟਲ ਟ੍ਰਾਂਸਫਰ ਐਕਚੁਅਲ ਮਨੀ ਟ੍ਰਾਂਸਫਰ ਹੈ ਉਹ, ਭਾਵੇਂ ਕਿ ਫਾਰਮਲੀ ਪੈਸਾ ਨਹੀਂ ਜਾਂਦਾ, ਹਿਸਾਬ ਕਿਤਾਬ ਕਿਤਾਬਾਂ 'ਚ ਪੈਸਾ ਚਲਿਆ ਜਾਂਦਾ ਹੈ। ਜੀ, ਇਹਦੇ ਵਿੱਚ ਇਹ ਪੈਸਾ ਸਰਕਾਰ ਦੇ ਖਾਤੇ 'ਚ ਹੀ ਨਹੀਂ, ਸਰਕਾਰ ਨੂੰ ਪਤਾ ਹੀ ਨਹੀਂ ਵੀ ਇਹ ਪੈਸਾ ਹੈਗਾ ਹੈ, ਚਲੋ ਸਰਕਾਰ ਨੂੰ ਇਹ ਵੀ ਨਹੀਂ ਪਤਾ ਵੀ ਕਿੰਨਾ ਹੈਗਾ, ਸਰਕਾਰ ਨੂੰ ਇਹ ਵੀ ਨਹੀਂ ਪਤਾ ਵੀ ਇਹਦਾ ਨਾਮ ਕੀ ਰੱਖਿਆ, ਉਹਨਾਂ ਨੇ ਰੁਪਈਆ ਰੱਖਿਆ, ਡਾਲਰ ਰੱਖਿਆ ਹੈ, ਕੀ ਰੱਖਿਆ, ਕੋਇਨ। ਸੋ ਇਸ ਕਰਕੇ ਇਹ ਸੱਟਾ ਹੈ ਜਿਹੜੀ ਦੂਜੀ ਕਰੰਸੀ, ਔਰ ਮੈਂ ਖੋਸਲ ਜੀ ਨਾਲ ਐਗਰੀ ਕਰਦਾ ਇਸ ਗੱਲ ਦੇ ਉੱਤੇ, ਹਾਲਾਂਕਿ ਮੈਂ ਤਾਂ ਕੋਈ ਇਕਨੋਮਿਸਟ ਨਹੀਂ, ਵੀ ਇਹ ਸੱਚੀ ਮੁੱਚੀ ਜਿੱਦੇ ਘੜੋਕਵਾਂ ਦੇ ਚੱਕਿਆ ਗਿਆ ਨਾ, ਉਦੋਂ ਤੁਸੀਂ ਦੇਖੋ ਹੋ ਕੀ ਗਿਆ, ਚਲੋ, ਕਿਉਂਕਿ ਤੁਸੀਂ ਸਾਰਾ ਕੁਝ ਹੀ ਆਪਦਾ ਹਵਾਲੇ ਕਰਤਾ ਉਹਨਾਂ ਦੇ, ਜਿਨ੍ਹਾਂ ਦਾ ਕੋਈ ਜ਼ਿੰਮੇਵਾਰੀ ਨਹੀਂ, ਸਰਕਾਰ ਦਾ ਕੋਈ ਕੰਟਰੋਲ ਨਹੀਂ ਜਿਨ੍ਹਾਂ ਤੇ। ਠੀਕ ਠੀਕ, ਡਾਕਟਰ ਖੋਸਲਾ, ਮੈਂ ਤਾਂ ਡਾਕਟਰ ਗਰਗ ਨੇ ਟੈਨਸ਼ਨ 'ਚ ਹੀ ਪਾਤਾ, ਮੈਂ ਤਾਂ ਕ੍ਰਿਪਟੋ ਕਰੰਸੀ ਨੂੰ ਬੜਾ ਸਮਝਦਾ, ਮੈਂ ਕਿਹਾ ਬੜੀ ਫੈਸ਼ਨੇਬਲ ਜੀ ਗੱਲ ਹੈ ਇਹ, ਮੈਂ ਤਾਂ ਬੜਾ ਹੁੱਬ ਹੁੱਬ ਕੇ ਸਵੇਰ ਦਾ ਪੜ੍ਹੀ ਜਾਂਦਾ ਸੀ ਇਹਨੂੰ, ਇਹ ਤਾਂ ਕਹਿੰਦੇ ਸੱਟਾ ਇਹ, ਡਾਕਟਰ ਖੋਸਲਾ। ਬਿਲਕੁਲ ਠੀਕ ਹੈ ਜੀ, ਸੱਟਾ ਹੈ। ਦੇਖੋ ਇੱਕ ਪਾਸੇ ਤਾਂ ਇਹ ਸੱਟਾ ਜਿਹਦੇ ਚ ਆਮ ਲੋਕ ਫਸੇ ਹੋਏ ਆ, ਹੁਣ ਸਰਕਾਰਾਂ ਜਿਹੜੀਆਂ ਸਾਨੂੰ ਹੋਰ ਭੰਬਲ ਭੂਸੇ ਚ ਪਾਈ ਰੱਖਦੀਆਂ। ਇੱਕ ਪਾਸੇ ਤਾਂ ਸਰਕਾਰ ਨੇ ਇਹ ਕਹਿਤਾ ਕਿ ਅਸੀਂ 30% ਟੈਕਸ ਲਵਾਂਗੇ ਜੇ ਜੇ ਕੋਈ ਇਹਦੇ ਤੇ ਬਣਦੀ ਹੈ ਗੱਲ ਕੋਈ ਕਿਸੇ ਤਰੀਕੇ ਨਾਲ, ਦੂਜੇ ਪਾਸੇ ਸਰਕਾਰ ਨੇ ਇਹ ਵੀ ਕਿਹਾ ਅਸੀਂ ਬਲੌਕਚੇਨ ਨੂੰ ਅਲਾਉ ਕੀਤਾ, ਇੱਕ ਚੀਜ਼ ਚਲੋ ਕਰਤਾ ਹੁਣ ਉਹ ਟੈਕਨੋਲੋਜੀ ਹੈ, ਠੀਕ ਹੈ। ਦੂਸਰੇ ਪਾਸੇ ਇਹ ਵੀ ਕਿਹਾ ਨਾਲ ਕਿ ਜਿਹੜੀਆਂ ਕੰਪਨੀਆਂ ਨੇ, ਲਾਈਕ ਸਰ ਨੇ ਨਾਮ ਨਹੀਂ ਦਿੱਤਾ, ਮੈਂ ਨਾਮ ਲੈ ਦਿੰਦਾ, ਵਜ਼ੀਰ ਐਕਸ ਵਰਗੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਥਰੂ ਇਹਦੇ 'ਚ ਜਾਇਆ ਜਾ ਸਕਦਾ। ਹੁਣ ਉਹ ਕਹਿੰਦੇ ਵਜ਼ੀਰ ਐਕਸ ਨੂੰ ਅਸੀਂ ਜਿੱਦਾਂ ਪੇਟੀਐਮ ਜਾਂ ਫੋਨਪੇ ਦੇ ਉੱਤੇ GST ਲੱਗਦੀ ਹੈ, ਉਹਦੇ ਉੱਤੇ 1% ਅਸੀਂ ਟੈਕਸ ਵੀ ਲਾਵਾਂਗੇ। ਤੁਸੀਂ ਦੱਸੋ ਵੀ ਉਹਦੇ ਤੇ 1% ਟੈਕਸ ਵੀ ਲੱਗੇਗਾ, ਤੁਸੀਂ ਇਹਨੂੰ ਵੈਲੀਡੇਟ ਕਰ ਰਹੇ ਹੋ ਜਾਂ ਨਹੀਂ ਵੈਲੀਡੇਟ ਕਰ ਰਹੇ ਹੋ? ਇੱਕ ਪਾਸਾ ਤਾਂ ਕਰੇ ਨਾ ਸਰਕਾਰ, ਸਰਕਾਰ ਸਾਨੂੰ ਫਸਾਈ ਜਾ ਰਹੀ ਹੈ। ਬਸ ਮੈਂ ਇੱਕ ਪੁਆਇੰਟ ਆਖਰੀ ਦੇ ਕੇ ਆਪਣੀ ਗੱਲ ਖਤਮ ਕਰਦਾ ਜੀ, ਬਈ ਦੇਖੋ ਅੱਜ ਸਰਕਾਰ ਨੇ ਇਹ ਗੱਲ ਕਹਿਤੀ ਹੈ ਵੀ ਅਸੀਂ ਨਹੀਂ ਚੱਲਣ ਦੇਵਾਂਗੇ, ਕੱਲ ਨੂੰ ਜਿਹੜਾ ਲੋਕਾਂ ਨੇ 10 ਲੱਖ ਕਰੋੜ ਰੁਪਈਆ, ਜਿੱਦਾਂ ਪ੍ਰੋਫੈਸਰ ਸਾਹਿਬ ਨੇ ਗੱਲ ਦੱਸੀ ਹੈ, ਤਕਰੀਬਨ 10 ਲੱਖ ਕਰੋੜ ਦਾ ਐਸਟੀਮੇਟਸ ਆ ਰਹੇ ਆ ਵੀ ਇਹਦੇ ਵਿੱਚ ਪੈਸਾ ਹਿੰਦੁਸਤਾਨ ਦੇ ਵਿੱਚੋਂ ਲੱਗਿਆ ਹੋਇਆ। ਤਾਂ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੇ 10 ਲੱਖ ਕਰੋੜ ਰੁਪਈਆ ਇਸ ਕਰੰਸੀ ਦੇ ਵਿੱਚ ਲਾਇਆ, ਉਹਨਾਂ ਨੂੰ ਇਹ ਸਸਤੇ ਰੇਟਾਂ ਦੇ ਉੱਤੇ ਦੇਣੀ ਪੈਣੀ ਹੈ। ਕੱਲ ਨੂੰ ਜੇ ਸਰਕਾਰ ਇਹਨੂੰ ਮਾਨਤਾ ਦੇ ਦਿੰਦੀ ਹੈ ਤਾਂ ਜਿਹੜੇ ਲੋਕ ਅੱਜ ਸਸਤੇ ਤੇ ਖਰੀਦ ਜਾਊਗੇ ਉਹਨਾਂ ਨਾਲ ਤਾਂ ਇੱਕ ਮਜ਼ਾਕ ਬਣ ਕੇ ਰਹਿ ਜਾਏਗਾ। ਸ਼ੋਰ ਡਾਕਟਰ ਖੋਸਲਾ, ਵੈਸੇ ਮੈਨੂੰ ਇਹਨਾਂ ਚੀਜ਼ਾਂ ਜ਼ਿਆਦਾ ਸਮਝ ਨਹੀਂ ਹੈਗੀ, ਮੈਂ ਡਿਬੇਟ ਤਾਂ ਰੱਖ ਲਈ ਵੈਸੇ ਡਾਕਟਰ ਖੋਸਲਾ, ਮੈਂ ਥੋੜ੍ਹਾ ਜਿਹਾ ਮੇਰੇ ਮਨ ਵਿੱਚ ਸਵਾਲ ਆ ਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਿਆਂ, ਇਹ ਸਵਿਸ ਬੈਂਕ ਅਤੇ ਆ ਜਿਹੜਾ ਕ੍ਰਿਪਟੋ ਕਰੰਸੀ ਇਹਦੇ 'ਚ ਫਰਕ ਕੀ ਹੈਗਾ? ਸਵਿਸ ਬੈਂਕ 'ਚ ਜਿਹੜਾ ਪੈਸੇ ਜਮ੍ਹਾਂ ਕਰਾਉਂਦੇ ਆ ਤੇ ਆ ਕ੍ਰਿਪਟੋ ਕਰੰਸੀ, ਮੈਨੂੰ ਫਰਕ ਨਹੀਂ ਸਮਝ ਆ ਰਿਹਾ ਦੋਨਾਂ 'ਚ। ਦੇਖੋ ਸਵਿਸ ਬੈਂਕ ਦੇ ਵਿੱਚ ਵੀ 2 ਤਰੀਕੇ ਦਾ ਪੈਸਾ ਜਾਂਦਾ ਨਾ ਜੀ, ਇੱਕ ਤਾਂ ਸਾਫ ਸੁਥਰਾ ਪੈਸਾ ਜਾਂਦਾ ਜਿਹੜੇ ਆਮ ਲੋਕ, ਜਿਹੜੇ ਸਾਫ ਪੈਸਾ ਜਿਹੜਾ ਜਿਹਦੇ ਤੇ ਟੈਕਸ ਦੀ ਪੇਮੈਂਟ ਹੋਈ ਹੋਈ ਹੈ। ਦੂਜਾ ਪੈਸਾ ਜਾਂਦਾ ਹਵਾਲਾ ਦਾ, ਜਿਹੜਾ ਹਵਾਲਾ ਦਾ ਪੈਸਾ ਜਾਂਦਾ ਉਹ ਹੈਗਾ ਕਾਲਾ ਧਨ ਜਿਹੜਾ ਸਵਿਸ ਦੇ ਵਿੱਚ ਜਾਂਦਾ। ਇਹ 2 ਤਰੀਕੇ ਦਾ, ਪਹਿਲਾਂ ਤਾਂ ਸਾਨੂੰ ਇਹ ਸਮਝਣ ਦੀ ਲੋੜ ਹੈ। ਉਸ ਤੋਂ ਬਾਅਦ ਦੂਜੀ ਜਿਹੜੀ ਚੀਜ਼ ਕ੍ਰਿਪਟੋ ਜਿਹੜੀ ਹੈਗੀ ਹੈ, ਕ੍ਰਿਪਟੋ ਤਾਂ ਬਿਲਕੁਲ ਹੀ ਹਜੇ ਪਤਾ ਨਹੀਂ ਹੈਗਾ ਕੀ ਹੈ ਕੀ ਨਹੀਂ। ਕੁਛ ਕੰਟਰੀਜ਼ ਨੇ ਇਹਨੂੰ ਮਾਨਤਾ ਦੇਤੀ ਹੈ, ਕੁਛ ਨੇ ਐਲ ਸਲਵਾਡੋਰ, ਬ੍ਰਾਜ਼ੀਲ ਤੇ ਜਿਹੜੀਆਂ ਇਦਾਂ ਦੇ ਮੁਲਕ ਨੇ ਇਹਨਾਂ ਨੇ ਇਹਨਾਂ ਨੂੰ ਮਾਨਤਾ ਦਿੱਤੀ। ਚੀਨ ਕਹਿੰਦਾ ਅਸੀਂ ਨਹੀਂ ਦੇਣੀ ਹੈਗੀ, ਜਾਂ ਵੀਅਤਨਾਮ ਕਹਿੰਦਾ ਅਸੀਂ ਨਹੀਂ ਦੇਣੀ ਹੈ। ਅਗੇਂਸਟ ਦੈਟ ਸਾਡੇ ਹਿੰਦੁਸਤਾਨ ਵਰਗੀ ਇਕਾਨਮੀ ਖੜੀ ਹੈ ਜਾਂ US UK ਖੜੇ ਨੇ ਜਿਹੜੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ। ਚਲੋ ਕ੍ਰਿਪਟੋ ਵਾਲੇ ਸਵਾਲ ਤੇ ਕਾਲਾ ਤੇ ਹਵਾਲਾ ਵਾਲਾ ਸਵਾਲ ਤਾਂ ਨਹੀਂ ਪੁੱਛਣਾ ਚਾਹੀਦਾ ਨਾ, ਇਹ ਸਵਾਲ ਤਾਂ ਨਹੀਂ ਹੋਣਾ ਚਾਹੀਦਾ। ਕ੍ਰਿਪਟੋ ਕਰੰਸੀ ਜਿਹੜੀ ਹੈ ਲੀਗਲ ਟੈਂਡਰ ਨਹੀਂ ਹੈ। ਅੱਛਾ, ਇਟ ਇਜ਼ ਨਾਟ ਅ ਗਵਰਨਮੈਂਟ ਟੈਂਡਰ, ਉਹ ਨੋਟ ਨਹੀਂ ਹੈ। ਪਰ ਜਿਹੜੀ ਸਵਿਸ ਬੈਂਕ ਦੇ ਵਿੱਚ ਪੈਸਾ ਹੈ, ਖੋਸਲਾ ਜੀ ਨੇ ਠੀਕ ਕਿਹਾ, ਉਹ ਪੈਸਾ ਜਾਂ ਕਾਲਾ ਧਨ ਹੈ ਪਰ ਹੈ ਤਾਂ ਉਹ ਨੋਟ ਹੀ, ਉਸ ਤਰ੍ਹਾਂ ਦਾ ਮਤਲਬ ਕਾਗਜ਼ਾਂ 'ਚ। ਤੁਸੀਂ ਇਹ ਕ੍ਰਿਪਟੋ ਕਰੰਸੀ ਤਾਂ ਲੀਗਲ ਟੈਂਡਰ ਹੀ ਨਹੀਂ ਹੈ ਉਸ ਤਰੀਕੇ ਨਾਲ। ਡਾਟਾ ਕਰ ਤੁਸੀਂ ਡਾਟਾ ਕਰ ਪਹਿਲਾਂ ਤੁਸੀਂ ਡਾਟਾ ਕਰ ਪਹਿਲਾਂ ਤੁਸੀਂ ਸੱਟਾ ਕਰਕੇ ਦੇ ਵਿੱਚ ਵੀ ਕ੍ਰਿਪਟੋ ਕਰੰਸੀ ਦੇ ਵਿੱਚ ਪੈਸਾ ਟ੍ਰਾਂਸਫਰ ਕਰਨ ਵਾਸਤੇ ਜਾਂ ਟ੍ਰਾਂਜੈਕਸ਼ਨਸ ਕਰਨ ਵਾਸਤੇ ਤੁਹਾਨੂੰ ਕਿਸੇ ਅਕਾਊਂਟ ਦੇ ਵਿੱਚੋਂ ਹੀ ਪੈਸਾ ਟ੍ਰਾਂਸਫਰ ਕਰਨਾ ਪੈਂਦਾ। ਉਹ ਠੀਕ ਹੈ ਗੱਲ ਤੁਹਾਡੀ, ਹਾਂਜੀ, ਇਹ ਚਾਹੇ ਤੁਸੀਂ ਹਵਾਲਾ ਦੇ ਥਰੂ ਕਰੋ ਚਲੋ ਜਾਂ ਕਿਸੇ ਹੋਰ ਤਰੀਕੇ ਦੇ ਥਰੂ ਕਰੋ। ਹਾਂ, ਉਹ ਤਾਂ ਇਹ ਹੈ ਜਿਸ ਤਰ੍ਹਾਂ ਖੋਸਲਾ ਸਾਹਿਬ ਨੇ ਕਿਹਾ ਕਿ ਇਹ ਕ੍ਰਿਪਟਡ ਹੋਣ ਕਰਕੇ ਨਾਰਮਲੀ ਆਈਡੈਂਟੀ ਬੰਦੇ ਨੂੰ ਪਤਾ ਨਹੀਂ, ਚਲੋ ਖਾਲੀ ਤੁਹਾਡੇ ਕੋਲ ਰਾਈਟਸ ਰਹਿਣਗੇ, ਉਹ ਵੀ ਕ੍ਰਿਪਟਡ ਰਾਈਟਸ ਹੋਣਗੇ, ਐਂਡ ਟੂ ਐਂਡ ਕ੍ਰਿਪਟਡ ਹੈ, ਕੋਈ ਬੰਦਾ ਇਹਦੇ ਵਿੱਚ ਇੰਟਰਵੀਨ ਨਹੀਂ ਕਰਦਾ। ਪਰ ਕੱਲ ਨੂੰ ਕੋਈ ਇੰਟਰਵੀਨ ਕਰ ਲਵੇ ਕਿਉਂਕਿ ਬਲੌਕਚੇਨ ਹੈ, ਇਹਦੇ ਵਿੱਚ ਨੈਟਵਰਕ ਆਫ ਕੰਪਿਊਟਰਸ ਹੈ, ਕਿਸੇ ਵੀ ਸਟੇਜ ਤੇ ਇਨਫੋਰਮੇਸ਼ਨ ਲੀਕ ਕਰ ਸਕਦੀ ਹੈ। ਡਾਟਾ ਗਰਗ ਨੇ
पैसा लीगल नहीं है। चलो अगे चलो चलिए। डाटा करके दो शब्द बोले, दोनों ने मैं डरा के रखता। पहला कहते सट्टा, फिर कहते लीगल टेंडर। 8 नवंबर में सुनिया इट्स नॉट लीगल टेंडर। मैं दो शब्द तो मैं घबरा जा गया। मैं कोशिश कर रहा हूं, तुसी ना घबराओ, आप सुख शब्दों में समझने की कोशिश कर रहे हैं। वापस आ रहे हैं आखिरी हिस्से में चुमांगे। कि बजट 2022 में 25 साल की प्रोजेक्शन चले मौजूदा दौर लिए विजन की है। डॉक्टर राजीव खोसला, बहुत साधारण सवाल तुम्हें मैं कर रहा। डॉक्टर खोसला, MSME सैक्टर है एक सवाल, दूजा सवाल है मेरा ग्रहणियों नाल जुड़िया होया, ये दोनों नु की दिता सरकार ने? नहीं दिता, नहीं मिले। मैं यह टोलन की कोशिश करता भी हाँ। कोई इदा दिया स्कीम होन जो खास करके विमेन एम्पावरमेंट के लिए हेल्प कर, नहीं मिलिया, मैनू नहीं नजर आई। क्योंकि डॉक्टर खोसला मैं सवाल तो कर रहा है, डॉक्टर खोसला एक महिला यह बजट पेश कर रही थी, तार के मेरे जहन के सवाल आया। महिला पेश कर रही थी और रिपोर्टा यह कहती है भी महिलावां दा ही बुरा हाल है, पार्टीसिपेशन जिहड़ी है या जिस तरीके दे नाल इन्हां नूं लेबर फोर्स दे जिहड़ी इनकम मिलती है उहदा शेयर भी बहुत घट है, उसके बावजूद कुछ नहीं मिले। दूजी चीज जिहड़ी तुसीं MSMEs की गल की है, मैनूं लगता MSMEs दे लई बहुत काम करन दी लोड़ सीगी, क्योंकि कारपोरेट दे ते तुसीं टैक्स कटाते ने। इंडस्ट्रियल सैक्टर से तुसीं कहता भी मैनुफैक्चरिंग यूनिट्स दे लई असीं लोएस्ट मिनिमम 15% नूं एक साल टैक्स और ਉਹਨੂੰ 15% ਦੀ ਦਰ ਤੇ ਟੈਕਸ ਲਾਵਾਂਗੇ, ਜਦਕਿ ਬਾਕੀ MSMEs ਦੇ ਲਈ ਗਰੰਟੀਜ਼ ਦੀ ਕੋਈ ਗੱਲ ਨਹੀਂ ਕੀਤੀ। ਇਸ ਵੇਲੇ ਦੋਨੋਂ ਇੰਜਨ ਚਲਾਉਣ ਦੀ ਲੋੜ ਸੀਗੀ, ਸਰਕਾਰ ਇੱਕੋ ਹੀ ਇੰਜਨ ਵੱਲ ਦੇਖ ਰਹੀ ਹੈ, ਦੂਜਾ ਜਿਹੜਾ ਜਿੱਥੋਂ ਦੀ ਨੌਕਰੀ ਜਨਰੇਟ ਹੁੰਦੀ ਹੈ ਉਹ ਨਹੀਂ ਚੱਲ ਰਹੀ। ਜਦ ਤੱਕ ਉਹ ਨਹੀਂ ਚੱਲੇਗਾ ਤਦ ਤੱਕ ਕੇ ਸ਼ੇਪ ਰਿਕਵਰੀ ਜਿਹੜੀ ਹੈ ਉਹੀ ਆਏਗੀ ਸਾਡੇ ਕੋਲ, ਅਸੀਂ 20 ਤੇ ਨਹੀਂ ਪਹੁੰਚ ਸਕਦੇ। ਠੀਕ ਹੈ ਡਾਕਟਰ ਜਸਵਿੰਦਰ ਸਿੰਘ, ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ। ਜਦੋਂ ਅਸੀਂ ਕਿਸਾਨ ਦੀ ਗੱਲ ਕਰਦੇ ਹਾਂ, ਕਿਸਾਨ ਦਾ ਮਤਲਬ ਹੈ ਪੂਰੇ ਦੇਸ਼ ਦੇ ਨਾਲ ਮਹਿੰਗਾਈ ਦੇ ਨਾਲ, ਪੂਰੇ ਦੇਸ਼ ਦੇ ਢਿੱਡ ਦੇ ਨਾਲ ਸਭ ਕੁਝ ਜੁੜਿਆ ਹੋਇਆ। ਇਹ ਕਿਸਾਨ ਕੋਈ ਛੋਟਾ ਸ਼ਬਦ ਨਹੀਂ ਹੈਗਾ, ਇਹ ਪੂਰੇ ਦੇਸ਼ ਦੀ ਬਣਤਰ ਦਾ ਸ਼ਬਦ ਹੈ। ਡਾਕਟਰ ਜਸਵਿੰਦਰ, ਉਹਨਾਂ ਲਈ ਖੇਤੀ ਦਾ ਸਮਾਨ ਸਸਤਾ ਕਰਨਾ, ਉਹਨਾਂ ਲਈ ਆਮਦਨ ਦੁੱਗਣੀ ਦਾ ਵਾਅਦਾ ਕਰਨਾ, ਪਹਿਲਾਂ 2017 'ਚ ਕੀਤਾ, ਹੁਣ 2022 ਵਿੱਚ ਕਹਿੰਦੇ ਜਿਹੜੀਆਂ ਚੀਜ਼ਾਂ ਅਸੀਂ ਹੁਣ ਕਰਦੇ ਪਏ ਹਾਂ ਉਹਦੇ ਵਿੱਚ ਕਿਸਾਨ ਦੀ ਆਮਦਨ ਹੈ ਵਧੂਗੀ। ਡਾਕਟਰ ਜਸਵਿੰਦਰ, ਕਿਤੇ ਤਾਂ ਸਰ ਸਰਕਾਰ ਨੇ ਸੋਚਿਆ ਹੋਊਗਾ ਨਾ, ਜਿਹੜਾ ਇੱਕ ਔਰਗੈਨਿਕ ਖੇਤੀ ਦੀ ਗੱਲ ਕਰਦੇ ਪਏ ਹੈ, ਜਿਹੜਾ ਇੱਕ ਮਾਡਲ ਗੱਲ ਕਰਦੇ ਆ ਕਿ ਚੁਗਿਰਦਾ ਵੀ ਅਸੀਂ ਬਚਾਉਣਾ। ਡਾਕਟਰ ਜਸਵਿੰਦਰ, ਸਰਕਾਰ ਦਾ ਬਲਿਊ ਪ੍ਰਿੰਟ ਤਾਂ ਤਕੜਾ ਲੱਗਦਾ ਮੈਨੂੰ। ਡਾਕਟਰ ਜਸਵਿੰਦਰ, ਦੇਖੋ ਜਿੱਥੇ ਤੱਕ ਤੇ ਔਰਗੈਨਿਕ ਖੇਤੀ ਦੀ ਗੱਲ ਹੈ ਉਹਦੇ ਵਿੱਚ ਵੈਲਕਮ ਸਟੈਪ ਹੈ, ਕੋਈ ਪ੍ਰੋਬਲਮ ਨਹੀਂ ਹੈ, ਕਿਸਾਨ ਤਿਆਰ ਵੀ ਨੇ। ਪਰ ਗੱਲ ਇਹ ਕਿ ਉਹਦੇ ਵਾਸਤੇ ਸਾਨੂੰ ਉਹਦੇ ਉਸ ਕਿਸਮ ਦੀਆਂ ਕੰਡੀਸ਼ਨਸ ਤਿਆਰ ਕਰਨੀਆਂ ਪੈਣਗੀਆਂ। ਅਗਰ ਝੋਨੇ ਤੇ ਕਣਕ ਦੇ ਦੁਚੱਕਰ ਚੋਂ ਅਸੀਂ ਕੱਢਣਾ ਹੈ ਕਿਸਾਨ ਨੂੰ, ਤੇ ਜ਼ਰੂਰੀ ਹੈ ਕਿ ਅਸੀਂ ਆਲਟਰਨੇਟਿਵ ਓਨੇ ਹੀ ਪ੍ਰੋਫਿਟੇਬਲ, ਓਨੇ ਹੀ ਲਾਭਦਾਇਕ ਬਣਾਈਏ ਜਿੰਨਾ ਕਿ ਹੁਣ ਉਹਨਾਂ ਨੂੰ ਕੋਈ ਫਾਇਦਾ ਹੋ ਰਿਹਾ ਥੋੜਾ ਬਹੁਤ। ਖੇਤੀ ਵਾਸਤੇ ਐਜ਼ ਇਟ ਇਜ਼ ਜੋ ਹੈ ਖਾਲੀ ਲਿਪ ਸਰਵਿਸ ਨਾਲ ਗੱਲ ਨਹੀਂ ਚੱਲਣੀ, ਕਿਉਂਕਿ ਬਹੁਤ ਲੋਕ ਤਕਰੀਬਨ 68% ਜਿਹੜੀ ਸਾਡੀ ਜਨਸੰਖਿਆ ਉਹ ਅਜੇ ਵੀ ਖੇਤੀ ਦੇ ਉੱਤੇ ਨਿਰਭਰ ਹੈ ਡਾਇਰੈਕਟਲੀ। ਔਰ ਖੇਤੀ ਔਰ MSMEs ਦੀ ਜਿਹੜੀ ਗੱਲ ਹੈ ਉਹ ਸਾਰੀ ਇੰਪਲਾਇਮੈਂਟ ਇਹਨਾਂ ਖੇਤਰਾਂ ਦੇ ਵਿੱਚ ਹੈ, ਬਹੁਤ ਘੱਟ ਇੰਪਲਾਇਮੈਂਟ ਸਰਵਿਸ ਸੈਕਟਰ ਦੇ ਵਿੱਚ ਹੈ। ਔਰ ਮੇਰਾ ਖਿਆਲ ਹੈ ਕਿ ਇਹ ਇਸ ਬਜਟ ਦੇ ਵਿੱਚ ਇਹ ਬਜਟ ਜਿਹੜਾ ਨਾ ਇੱਕ ਪੈਚ ਐਕਸਰਸਾਈਜ਼ ਲੱਗਦੀ ਹੈ, ਕੋਈ ਬਹੁਤ ਸੀਰੀਅਸਲੀ ਮੈਨੂੰ ਲੱਗਦਾ ਹੈ ਕਿ ਰੂਰਲ ਸੈਕਟਰ ਜਾਂ MSMEs ਦੇ ਉੱਤੇ ਕੋਈ ਖਾਸ ਨਾ ਤੇ ਕੋਈ ਇਨਸੈਂਟਿਵ ਨਜ਼ਰ ਆ ਰਿਹਾ, ਨਾ ਕੋਈ ਡਿਮਾਂਡ ਨੂੰ ਜਨਰੇਟ ਕਰਨ ਦਾ ਵਸੀਲਾ ਕੋਈ ਇਹਦੇ ਚ ਨਜ਼ਰ ਆ। ਠੀਕ ਹੈ ਡਾਕਟਰ ਗਰਗ, ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈ ਰਿਹਾ। ਡਾਕਟਰ ਗਰਗ, ਜਿਹੜਾ ਇਹ ਸਵਾਲ ਅਸੀਂ ਪੁੱਛ ਰਹੇ ਹਾਂ, 25 ਸਾਲ ਦੀ ਪ੍ਰੋਜੈਕਸ਼ਨ ਤੁਹਾਡੇ ਅੱਗੇ ਰੱਖੀ ਗਈ ਹੈ, ਇਹਦੇ 'ਚ ਜਿਹੜਾ ਪ੍ਰੈਜੈਂਟ ਟਾਈਮ ਚੱਲਦਾ ਪਿਆ ਉਹਦਾ ਵਿਜ਼ਨ ਕੀ ਹੈ ਸਰ? 25 ਸਾਲ ਨੂੰ ਅਸੀਂ ਕਿਵੇਂ ਦੇਖੀਏ ਸਰ, ਕਿਵੇਂ ਮਾਪੀਏ, ਕਿਉਂਕਿ ਉਦੋਂ ਇਹ ਸਰਕਾਰ ਤਾਂ ਨਹੀਂ ਰਹਿਣੀ ਸਰ। ਡਾਕਟਰ ਗਰਗ, ਬਿਲਕੁਲ ਠੀਕ ਹੈ। ਦੇਖੋ ਪਹਿਲੀ ਗੱਲ ਤਾਂ ਮੈਨੂੰ 25 ਸਾਲ ਤੇ ਕੋਈ ਬਹੁਤਾ ਪ੍ਰੋਬਲਮ ਨਹੀਂ ਹੈ, ਕਿਉਂਕਿ ਸਰਕਾਰਾਂ ਨੇ ਲੰਬੀ ਪ੍ਰੋਜੈਕਸ਼ਨ ਕਰਨੀ ਹੁੰਦੀ ਹੈ, ਚਾਹੇ ਉਹ ਥੋੜਾ ਦੇਰ ਰਹਿਣਾ। ਪਰ ਜੋ ਕਰਨੀ ਪੁੱਟੀ ਸਾ, ਇੱਥੇ ਅਸਲ 'ਚ ਕਿਸਾਨਾਂ ਦਾ ਇੱਕ ਗੱਲ ਫੋਕਸ ਨਹੀਂ ਹੋ ਰਹੀ। ਤੁਹਾਨੂੰ ਇਹ ਪਤਾ ਵੀ ਕਿਸਾਨਾਂ ਦੀ ਆਮਦਨ ਘਟੇਗੀ ਇਸ ਬਜਟ 'ਚ? ਅਸੀਂ ਤਾਂ ਕਹਿੰਦੇ ਵਧਾਈ ਨਹੀਂ। ਉਹਨਾਂ ਨੇ ਜਿਹੜੀਆਂ ਸਬਸਿਡੀਆਂ ਮਿਲਦੀਆਂ, ਇਹ ਮਿਲਦਾ ਸੀ ਟੈਕਸ ਰਿਬੇਟ ਐਗਰੀਕਲਚਰ ਗੁੱਡਸ, ਕੈਮੀਕਲਸ, ਡਰੱਗਸ, ਉਹਨਾਂ ਦੇ ਉੱਤੇ ਉਹ ਜਿਹੜੀ ਰਿਲੀਫ ਮਿਲ ਰਿਹਾ ਸੀ, ਜਿਸ ਕਰਕੇ ਉਹ ਬਾਜ਼ਾਰ 'ਚ ਸਸਤੀਆਂ ਮਿਲਦੀਆਂ ਸੀ, ਉਹ ਰਿਲੀਫ ਬੰਦ ਕਰਤਾ। ਮੈਂ ਮੋਟਾ ਮੋਟਾ ਪੜ੍ਹ ਰਿਹਾ ਸੀ ਡਾਕਟਰ ਕਰਕੇ, ਮੈਂ ਮੋਟਾ ਮੋਟਾ ਪੜ੍ਹ ਰਿਹਾ ਸੀਗਾ, ਕਹਿੰਦੇ ਪਿਛਲੇ ਵਾਰ ਦੇ ਬਜਟ ਦੇ ਨਾਲੋਂ 16,000 ਕਰੋੜ ਰੁਪਇਆ ਖੇਤੀ ਸੈਕਟਰ ਨੂੰ ਘੱਟ ਦਿੱਤਾ ਗਿਆ। ਜੇ ਮੈਂ ਗਲਤ ਹਾਂ ਸਰ ਤਾਂ ਮੈਨੂੰ ਕਰੈਕਟ ਕਰ ਦਿਓ ਪਲੀਜ਼। ਨਹੀਂ ਇਹ ਤੁਸੀਂ ਠੀਕ ਕਹਿੰਦੇ ਹੋ ਅਜੇ, ਇਹ ਤਾਂ ਹੈਗਾ ਨਾ ਗਿਣਤੀ 'ਚ, ਜਿਹੜਾ ਦੂਜਾ ਇੱਕ ਹੁੰਦਾ ਸਿੱਧਾ ਕੱਟ ਦੇਣਾ, ਇੱਕ ਟੇਢਾ ਕੱਟ ਦੇਣਾ। ਆਹ ਜਿਹੜਾ ਟੇਢਾ ਕੱਟ ਦਿੱਤਾ ਹੈ, ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਐਗਰੀਕਲਚਰ, ਕੈਮੀਕਲ, ਡਰੱਗਸ,
ਇਹਨਾਂ ਦੇ ਉੱਤੇ ਜਿਹੜਾ ਡਿਊਟੀ 'ਚ ਐਕਸਾਈਜ਼ 'ਚ ਟੈਕਸਾਂ 'ਚ ਰਿਲੀਫ ਦਿੱਤਾ ਜਾ ਰਿਹਾ ਸੀ, ਜਿਹਦੇ ਕਰਕੇ ਬਾਜ਼ਾਰ 'ਚ ਕਿਸਾਨ ਨੂੰ ਸਸਤਾ ਮਾਲ ਮਿਲ ਜਾਂਦਾ ਸੀ, ਆਪਦੇ ਇਨਪੁੱਟਸ ਜਿਹੜੇ ਸੀ ਉਹ ਜਿਹੜਾ ਟੈਕਸ ਰਿਲੀਫ ਸੀ ਬੰਦ ਕਰਤਾ, ਤੇ ਟੈਕਸ ਰਿਲੀਫ ਉੱਤੇ ਜਿਵੇਂ ਖੋਸਲਾ ਜੀ ਨੇ ਕਿਹਾ ਕਾਰਪੋਰੇਟਾਂ ਨੂੰ ਟੈਕਸ ਰਿਲੀਫ ਦਿੱਤਾ ਵੀ 1 ਸਾਲ ਹੋਰ 15% 'ਚ ਚੱਲੋਗੇ, ਫਲਾਣਾ ਕਰੋਗੇ, ਵੱਡਿਆਂ ਨੂੰ ਟੈਕਸ ਰਿਲੀਫ ਦਿੱਤਾ ਹੈ, ਥੱਲੇ ਵਾਲਿਆਂ ਦਾ ਇਹਨਾਂ ਦਾ ਕੱਟਤਾ, ਹੋਰ ਦੇਖੋ ਕਿੱਥੇ ਸਰਕਾਰ ਦੀ, ਜੇ ਦੇਖੋ ਕਹਿੰਦੇ ਹੀਰਿਆਂ ਦੇ ਉੱਤੇ ਡਿਊਟੀ ਘਟਾਤੀ, ਪਰ ਬਣਾਉਟੀ ਗਹਿਣਿਆਂ ਦੇ ਉੱਤੇ ਡਿਊਟੀ ਵਧਾਤੀ, ਕਪਾਹ ਦੇ ਉੱਤੇ ਕਪਾਹ ਦੀ ਇੰਪੋਰਟ ਦੀ ਡਿਊਟੀ ਘਟਾਤੀ। ਕਪਾਹ ਦੀ ਇੰਪੋਰਟ ਦੀ ਡਿਊਟੀ ਘਟਾਉਣ ਦਾ ਮਤਲਬ ਇਹ ਹੈ ਵੀ ਬਾਹਰੋਂ ਕਪਾਹ ਆਏਗੀ, ਵਡੇਵੇਂ ਆਉਣਗੇ ਤੇ ਕਪਾਹ ਦੇ ਵਿੱਚ ਹੀ ਵਡੇਵੇਂ ਨੇ, ਉਹ ਕਪਾਹ ਸਸਤੀ ਹੋ ਜਾਏਗੀ, ਇੱਥੋਂ ਦੇ ਕਿਸਾਨ ਦੀ ਕਪਾਹ ਜੋ 5600 ਰੁਪਏ ਕੁਇੰਟਲ ਮਿਲਣੀ ਸੀ ਉਹ 3600 ਰੁਪਏ ਵਿਕੇਗੀ ਕਿਉਂਕਿ ਮੰਡੀ ਦੇ ਵਿੱਚ ਗਲੱਟ ਆ ਗਿਆ। ਸੋ ਇਹ ਜਿਹੜਾ ਹੈ ਕਿਸਾਨ ਦੇ ਉੱਤੇ ਬੜਾ ਵੱਡਾ ਕੁਹਾੜਾ ਚਲਾਇਆ ਕਪਾਹ ਦੇ ਉੱਤੇ ਐਕਸਾਈਜ਼ ਡਿਊਟੀ ਘਟਾ ਕੇ। ਡਟ ਕਰ ਕਿਸਾਨਾਂ ਦਾ ਸਵਾਲ ਲੈ ਲਓ ਜਾਂਦੇ ਉਹਦੇ, ਕਿਸਾਨ ਕਹਿੰਦੇ ਸਾਡੇ ਨਾਲ ਬਦਲਾ ਲਿਆ ਗਿਆ, ਸਾਡੇ ਤੋਂ ਬਦਲਾ ਲਿਆ ਗਿਆ ਕਿਉਂਕਿ ਅਸੀਂ ਖੇਤੀ ਕਾਨੂੰਨਾਂ ਦੇ ਖਿਲਾਫ ਸੰਘਰਸ਼ ਕੀਤਾ ਸੀ। ਲਿਆ ਗਿਆ, ਸੱਚਮੁੱਚ ਹੀ ਲਿਆ ਗਿਆ। ਚਲੋ, ਕਿਉਂਕਿ ਜਦ ਤੁਸੀਂ ਉਹਨਾਂ ਦੇ ਨਰਮੇ ਦਾ, ਇੱਥੇ ਪੰਜਾਬ ਤਾਂ ਨਰਮੇ ਜ਼ਿਆਦਾ, ਇੱਧਰ ਬਠਿੰਡੇ ਏਰੀਆ ਤਾਂ ਹੈ ਹੀ ਨਰਮਾ, ਤੁਸੀਂ ਉਹਨਾਂ ਦੇ ਨਰਮੇ ਦਾ ਪੱਠਾ ਬਿਠਾ ਦਾ, ਤੁਸੀਂ ਐਗਰੀਕਲਚਰ ਇਨਪੁੱਟਸ ਦਾ ਪੱਠਾ ਬਿਠਾ ਤਾ, ਤੁਸੀਂ ਉਹਦੇ 'ਤੇ ਕੈਮੀਕਲ ਮਹਿੰਗੇ ਕਰਤੇ, ਕੀਟਨਾਸ਼ਕ ਨਦੀਨਾਸ਼ਕ ਫਰਟੀਲਾਈਜ਼ਰ ਵਗੈਰਾ, ਤੁਸੀਂ ਦਵਾਈਆਂ ਮਹਿੰਗੀਆਂ ਕਰਤੀਆਂ ਜਿਹੜੀਆਂ ਉਹਨੇ ਇਲਾਜ ਵਾਸਤੇ ਲੈਣੀਆਂ ਨੇ, ਆਪ ਹੀ ਉਹਦਾ ਪੱਠਾ ਬਿਠਾਇਆ। ਚਲੋ, ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ, ਡਾਕਟਰ ਰਾਜੀਵ ਖੋਸਲਾ ਤੁਹਾਡਾ ਬਹੁਤ ਧੰਨਵਾਦ, ਡਾਕਟਰ ਜਸਵਿੰਦਰ ਸਿੰਘ ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੇਰੇ ਨਾ ਸਮਝੀ ਵਾਲੇ ਸਵਾਲਾਂ ਦੇ ਬੜੇ ਸਮਝਦਾਰ ਜਵਾਬ ਦਿੱਤੇ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਗੱਲ ਹੀਰਿਆਂ ਦੀ ਕੀਤੀ ਗਈ ਹੈ, ਕਹਿੰਦੇ ਚਿੱਟੇ ਸੋਨੇ ਦੀ ਨਹੀਂ ਕੀਤੀ ਗਈ, ਕਿਸਾਨ ਕਹਿੰਦੇ ਆ ਸਾਡੇ ਤੋਂ ਬਦਲਾ ਲਿਆ ਗਿਆ, ਸਰਕਾਰ ਕਹਿੰਦੀ ਹੈ ਕਿਸਾਨਾਂ ਲਈ ਅਸੀਂ ਰੋਡ ਮੈਪ ਬਣਾਇਆ, ਸਰਕਾਰ ਕਹਿੰਦੀ ਹੈ 25 ਸਾਲ ਦਾ ਬਲੂ ਪ੍ਰਿੰਟ ਤੁਹਾਨੂੰ ਦੇ ਰਹੇ ਹਾਂ, ਇਨਕਮ ਟੈਕਸ ਸਲੈਬ ਵਿੱਚ ਕੋਈ ਬਦਲਾਅ ਨਹੀਂ ਆਇਆ, ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਕ੍ਰਿਪਟੋ ਕਰੰਸੀ ਦੀ ਗੱਲ ਆ ਰਹੀ ਹੈ, ਕਹਿੰਦੇ ਬਹੁਤ ਵੱਡੀ ਗੱਲ ਹੈ, ਇਹ ਮਾਹਰ ਦੱਸਦੇ ਪਏ ਆ, ਮੈਨੂੰ ਸਮਝ ਨਹੀਂ ਸੀ ਕ੍ਰਿਪਟੋ ਕਰੰਸੀ ਹੁੰਦੀ ਕੀ ਆ, ਡਿਜੀਟਲ ਕਰੰਸੀ ਅਤੇ ਕ੍ਰਿਪਟੋ ਕਰੰਸੀ ਦੇ ਵਿੱਚ ਫਰਕ ਸਾਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ, ਉਹ ਫਰਕ ਇਹਨਾਂ ਸਮਝਾ ਦਿੱਤਾ, ਮੈਨੂੰ ਵੀ ਅੱਜ ਸਮਝ ਆਇਆ ਬਜਟ ਹੁੰਦਾ ਕੀ ਹੈ, ਪਰ ਬਜਟ 2022 ਤੁਹਾਡੇ ਭਵਿੱਖ ਦੇ ਲਈ ਕੀ ਲੈ ਕੇ ਆਊਗਾ, ਮੈਨੂੰ ਅਜੇ ਵੀ ਸ਼ੱਕ ਹੈ, ਮੇਰੇ ਮਨ 'ਚ ਸਵਾਲ ਹੈ, ਜਦੋਂ ਹੋਰ ਸਵਾਲ ਆਉਣਗੇ ਮੈਂ ਫਿਰ ਆ ਜਾਊਂਗਾ। ਬਹੁਤ ਧੰਨਵਾਦ।